मौत शहीदां दी जो भी लोकी मरदे ने, मौत शहीदां दी जो भी लोकी मरदे ने, ओह अंबरां दे विच तारा बन के चढ़दे ने। जान जिहड़ी भी देश दे लेखे लगदी है, ओह गगना विच सूरज बन के दगदी है, ओह आसमानी बदल बन के वरदे ने। मौत शहीदां दी जो भी लोकी मरदे ने। शिव कुमार बटालवी साहब दीआं लाइनां ने जी, बहुत ही वधिया लाइना साडे शहीदां नूं समर्पित। इन्हां लाइनां दे नाल मैं हाजर हां जगतार सिंह जग्गी। सब तो पहला जस पंजाबी देखण वाले ते पंजाबी मां बोली नूं प्यार करन वाले प्यारे प्यारे पंजाबियों नूं मेरे वल्लों हमेशा दी तरह प्यार भरी सति श्री अकाल, नमस्कार, अदाब, सलाम, हैलो है ते नाल दी नाल बहुत बहुत निघा स्वागत अज दे इस लाइव शो दे। लाइव शो की गल करिए तां लगभग असीं जदों कोई भी गल करी दी है ते उह उस हिसाब न करी दी है भी या तो भारत दे विच ओ होवे दिन त्यौहार ते या फिर इधरले मुल्कां दे विच होवे। शुरुआती लाइना तो साडे दर्शक समझ गए होणगे कि मैं ये लाइना उन्हां शहीदां वास्ते बोलियां ने, खास तौर पर किस महान योधे वास्ते ये लाइना बोलियां ने। ये शिव कुमार बटालवी साहब दी लाइना सरदार भगत सिंह जी वास्ते बोलियां ने। सरदार भगत सिंह जिन्हां दा इंडिया दे हिसाब नाल गल करिए तां अज 28 सितंबर नूं जन्म दिहाड़ा हैगा। तो अज दा जिहड़ा प्रोग्राम अगे गीत संगीत जिहड़ा लैदा, गीत संगीत अज भी होएगा माड़ा मोटा जरूर, तो पर गीत जिहड़े होणगे ओह सारे जिन्ने भी एक जां दो जिन्ने भी मैं दिखा सकिया ते ओह मैं भगत सिंह जी दे नाल संबंधित ही गीत दिखाऊंगा जां शहीदां नाल संबंधित गीत इक उहदा दिखाऊंगा जिन्ना टाइम लग्गिया। अज दे प्रोग्राम दे विच इक आखरी हिस्से दे विच असीं लवांगे गुरद्वारा टायरा बोना युवा सिटी तों गुरद्वारा साहब दे प्रधान जिहड़े हैगे ने, जिहड़ियां क्यास अराइयां जां गलत फहमियां चल रहियां ने नगर कीर्तन बारे ओह दूर करन वास्ते आखरी हिस्से दे विच ओह गल करनगे। ते भगत सिंह जी दी गल मैं अज तां करनी चाहुंदा क्योंकि कल नूं मंगलवार जे इत्थों दे 28 सितंबर दे हिसाब नाल देखिए तां ओह फिर कल नूं पेड प्रोग्राम हुंदा डॉक्टर नवदीप शर्मा दा, ते उहनां नाल गल करनी हुंदी, कल गल होणी नहीं। तो अज दे प्रोग्राम दे विच असीं जनरल गल्लबात करी दी है कि तुसीं वी भगत सिंह जी बारे दो लाइनां कहणियां चाहो, गल्लां करनियां चाहो ओह कर सकदे हो, कोई होर पंजाब की राजनीति बारे गल करनी चाहो वो आप कर सकते हैं, क्योंकि आज के प्रोग्राम दे विच कोई विषय वस्तु नहीं हुंदा। ते नाल नाल अगर गल करिए तो थोड़ी जी जिहड़ा एक तां बहुत वधिया दिहाड़ा लंघ के गया, बहुत ही वधिया जिहनूं असीं मैनू बड़ा प्यारा लगता ये दिन, खास तौर पर आम तौर पर असीं देख लईदा, खास तौर पर कह लो चाहे आम तौर पर कह लो, जिन्हां दे घर बेटियां ने बहुत सारे लोग तो खुश हुंदे ने, बहुत सारे लोग तो पूरा चा मलार करते हैं, पर बहुत सारे लोगों नूं जदों बेटी पैदा हुंदी है तो उन्हां दे मत्थे ते एक चिंता की लकीर जी आटोमैटिक ही वग जाती है। फिर असी यह गल करी दी है भी भाई अजकल चिंता कहदी, अजकल तो सारे ही सिट है, कोई दाज दूज की चिंता नहीं, बाले लोग तो दाज लेंदे ही नहीं, तो फिर जो धी आउंदी है मत्थे ते एक चिंता की लकीर क्यों वग जाती है? वो चिंता की लकीर चाहे वह कोई अमीर है चाहे गरीब है चाहे कोई वड्डा नेता तो चाहे कोई छोटा बंदा, सारिआं दे मत्थे ते इस करके वग जाती है। भारत की अगर असी गल करते हैं कि उत्थे सिक्योर नहीं है धीआं साडीआं जिहड़ीआं सिक्योर नहीं है, कोई भी बदमाश कोई भी कितें भी कोई गल हो जाती है। हुण थोड़ा जिहा अगे नूं अवेयर होए ने लोकी, थोड़ी जिहा सज़ा जिहड़ीआं सख्त होईआं ने इस करके बचा हैगा। तो मैनूं कई वारी लोक कहिंदे ने यार हुण दाज दूज की प्रॉब्लम है नहीं, हुण क्यों लोकी डरदे ने, हुण डरदे सिर्फ भारत की गल करिए इस गल तो डरदे ने कि उत्थे सिक्योर नहीं हैगे। धी दिवस लंघ के गया बेटियां नूं समर्पित, सो सब नूं बहुत बहुत धीआं वालियां नूं बहुत बहुत मुबारक। और साढ़े उत्थों दी गल चंडीगढ़ के नेड़े खरड़ पैंदा, उत्थे एक साडा दोस्त उहदी कुड़ी दा विआह सीगा, ते विआह चलो हो गया ते उह इदां ही मन जिहा महसूसिया, मैं कि की हो गया, कहिंदा यार कुड़ी दे विआह ते खर्चा वाला हो गया, पैसे पूए वाह वाह फड़ने पए यार। तो मैं कहा यार ये भी कर्मा वालियां नूं हुंदा है, खर्चा हो गया कोई नहीं लै जाणगे, धीआं दे खास तौर पर कोई भी होवे धीआं दा कर्ज जिहड़ा उह नहीं बाली दे रहिंदा हुंदा लै जाणा, और ये खर्चा करन दा सुभाग कर्मा वालियां नूं मिलदा, हर एक नूं नहीं मिलदा ये। सो धी दिवस वास्ते ये लाइनां जिहड़ियां बहुत वधिया, इहनां नाल मैं तुहाडा बहुत बहुत धन्नवाद करदा सब दा, और सब नूं बहुत बहुत मुबारकबाद दिंदा। नाल नाल थोड़ी जी गल करनी भारत बंद दी। भारत बंद मैं जदों इंडिया दे विच आया तो भारत बंद का मन लगता सी, भारत बंद करके एक छुट्टी हो गई, चलो जी हुण आपां की करना हैगा, जे भारत बंद है तो स्कूले हुंदे सी, पर असल भारत बंद की हुंदा ये कल देखण नूं मिलिया।
ਅਸੀਂ ਇੱਥੋਂ ਦੀ ਗੱਲ ਕਰੀਏ 27 ਸਤੰਬਰ ਦੀ, 27 ਸਤੰਬਰ ਨੂੰ ਉੱਥੇ ਭਾਰਤ ਬੰਦ ਸੀਗਾ ਔਰ ਅਸਲ ਭਾਰਤ ਬੰਦ ਇਹ ਦੇਖਣ ਨੂੰ ਮਿਲਿਆ ਲੋਕਾਂ ਦਾ ਏਕ ਆ। ਬੇਸ਼ੱਕ ਪਰੇਸ਼ਾਨੀਆਂ ਹੋਈਆਂ ਨੇ ਔਰ ਦੋਨੋਂ ਪੱਖ ਹੀ ਇਹਦੇ ਵਿੱਚ ਵੀ ਆਏ ਨੇ, ਜਿਵੇਂ ਮੋਦੀ ਸਾਹਿਬ ਇੱਧਰ ਆਏ ਸੀ ਉਦੋਂ ਵੀ ਦੋਨੋਂ ਪੱਖ ਸੀ। ਇੱਕ ਤਾਂ ਉਹ ਮੀਡੀਆ ਸੀ ਜਿਨ੍ਹਾਂ ਨੇ ਸਿਰਫ ਚੰਗਾ ਪੱਖ ਜਿਹੜਾ ਉਹ ਦਿਖਾਉਣਾ ਸੀ ਮੋਦੀ ਸਾਹਿਬ ਦਾ, ਅਤੇ ਦੂਜਾ ਜਿਹੜਾ ਵਿਰੋਧ ਵਗੈਰਾ ਉਹ ਨਹੀਂ ਸੀ ਦਿਖਾਉਣਾ, ਅਤੇ ਦੂਜਾ ਇੱਕ ਹੈਗੇ ਆ ਜਿਨ੍ਹਾਂ ਨੇ ਸਿਰਫ ਇਹ ਮੇਰੇ ਖਿਆਲ ਜ਼ਿਆਦਾ ਸੀ ਜਿਨ੍ਹਾਂ ਨੇ ਸਿਰਫ ਮੋਦੀ ਦੇ ਵਿਰੋਧ ਵਾਲੀਆਂ ਵੀਡੀਓ ਜਾਂ ਫੋਟੋਆਂ ਦਿਖਾਈਆਂ ਚੈਨਲਾਂ ਨੇ, ਕਿਉਂਕਿ ਉਹ ਇੱਕ ਸੱਚੀ ਵਿਰੋਧਤਾ ਹੈਗੀ ਆ ਕਿਸਾਨਾਂ ਦਾ ਕਰਕੇ। ਸੋ ਇਹ ਦੋਨੋਂ ਪੱਖ ਹੁੰਦੇ ਨੇ, ਪਰ ਭਾਰਤ ਦੇ ਵਿੱਚ ਵੀ ਇਹ ਦੋਨੋਂ ਪੱਖ ਨੇ ਔਰ ਜਿਹੜੀ ਉਹਨਾਂ ਨੇ ਕੋਈ ਮੀਡੀਆ ਨੇ ਦਿਖਾਉਣੀ, ਉਹਨਾਂ ਦੇ ਮੀਡੀਆ ਨੇ ਫੋਟੋ ਵੀਡੀਓ ਤਾਂ ਉਹ ਦਿਖਾਉਣੀ ਆ ਜਿੱਥੇ ਭਾਈ ਕੁੱਟਾਂ ਮੀਟਾਂ ਵੀ ਦੁਕਾਨ 'ਚ ਖੁੱਲ੍ਹੀ, ਲੋਕ ਤੁਰੇ ਫਿਰਦੇ ਆ, ਕੋਈ ਚਾਹ ਪੱਤੀ ਲੈ ਰਹੇ ਤਾਂ ਕੁਛ ਲੈ ਰਹੇ, ਤਾਂ ਉਹ ਉਹਨਾਂ ਨੇ ਵੀਡੀਓ ਫੋਟੋ ਦਿਖਾਉਣੀ ਆ ਜੀ। ਅੰਸ਼ਕ ਬੰਦ ਰਿਹਾ, ਅੰਸ਼ਕ ਬੰਦ ਦਾ ਭਾਵ ਹੁੰਦਾ ਵੀ ਬਾੜਾ ਮੋਟਾ ਬੰਦ ਰਿਹਾ, ਬਾੜਾ ਬੰਦ ਨਹੀਂ ਰਿਹਾ, ਅਤੇ ਪਰ ਓਵਰਆਲ ਭਾਰਤ ਬੰਦ ਰਿਹਾ। ਇਹ ਸਾਰਾ ਪੂਰੇ ਕਿਸਾਨਾਂ ਦਾ ਇਹ ਕਰਕੇ ਹੈਗਾ। ਇੱਕ ਨਾਲ ਦੀ ਨਾਲ ਉੱਥੇ ਕਬੱਡੀ ਕੱਪ ਹੋਇਆ, ਬੜੀ ਵੱਡੀ ਗੱਲ, ਬਹੁਤ ਰਾਸ਼ਟਰੀ ਉੱਥੇ ਰਾਜੇਵਾਲ ਸਾਹਿਬ ਨੇ ਇਨਾਮ ਦਿੱਤੇ ਨੇ ਕਿਸਾਨ ਮੋਰਚਾ ਕਬੱਡੀ ਕੱਪ ਦੇ ਵਿੱਚ, ਅਤੇ ਉਹ ਵੀ ਬਹੁਤ ਵੱਡਾ ਕੱਪ ਹੋਇਆ ਔਰ ਬਹੁਤ ਲੋਕਾਂ ਨੇ ਇੰਜੋਏ ਕੀਤਾ। ਉਹਦੇ 'ਚ ਜਿਹੜਾ ਪਹਿਲਾ ਨਾਮ ਹੈ ਇੱਥੋਂ ਗਾਖਲ ਬ੍ਰਦਰ ਨੇ, ਉਹਨਾਂ ਨੇ 5 ਲੱਖ ਦਾ ਭੇਜਿਆ ਸੀਗਾ। ਸੋ ਉਹ ਵੀ ਇੱਕ ਵੱਖਰੀ ਤਰ੍ਹਾਂ ਦਾ ਰੰਗ ਇਸ ਕਿਸਾਨ ਮੋਰਚੇ ਦੇ ਵਿੱਚ ਦੇਖਣ ਨੂੰ ਮਿਲਿਆ, ਜਿਹੜਾ ਕਿ ਲੋਕਾਂ ਨੇ ਭਰਪੂਰ ਆਨੰਦ ਮਾਣਿਆ ਔਰ ਬਹੁਤ ਹੀ ਵਧੀਆ ਵਧੀਆ ਟੀਮਾਂ ਉਹਦੇ ਵਿੱਚ ਸ਼ਾਮਿਲ ਹੋਈਆਂ ਸੀਗੀਆਂ। ਹੁਣ ਅਸੀਂ ਗੱਲ ਕਰਦੇ ਹਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ, ਜਿਹੜੇ ਅਸੀਂ ਕੁਛ ਗੀਤ ਤੁਹਾਡੇ ਨਾਲ ਸਾਂਝੇ ਕਰਨੇ ਆ ਭਗਤ ਸਿੰਘ ਜੀ ਬਾਰੇ। ਬਹੁਤ ਸਾਰੀ ਜਾਣਕਾਰੀ, ਬਹੁਤ ਸਾਰੀ ਹਿਸਟਰੀ ਜਿਹੜੀ ਆ ਸਾਡੇ ਨਾਲ ਸਾਨੂੰ ਮਿਲਦੀ ਹੈ, ਦੇਖਣ ਨੂੰ ਮਿਲਦੀ, ਸੁਣਨ ਨੂੰ ਮਿਲਦੀ ਹੈ। ਖਟਖੜ ਕਲਾਂ, ਅਗਰ ਸਾਡੇ ਦਰਸ਼ਕ ਗਏ ਹੋਣਗੇ ਤਾਂ ਖਟਖੜ ਕਲਾਂ ਦੇ ਵਿੱਚ ਉਹਨਾਂ ਦਾ ਉਹ ਘਰ ਹੈਗਾ, ਹਾਲਾਂਕਿ ਕਿਹਾ ਇਹ ਜਾਂਦਾ ਕਿ ਭਗਤ ਸਿੰਘ ਹੁਣੀ ਉਸ ਘਰ ਦੇ ਵਿੱਚ ਕਦੇ ਆਉਣ ਦਾ ਸੁਭਾਗ ਪ੍ਰਾਪਤ ਨਹੀਂ ਹੋਇਆ ਸੀਗਾ, ਪਰ ਉੱਥੇ ਭਾਂਡੇ ਪਏ ਨੇ, ਬਕਾਇਦਾ ਮੰਜਾ ਪਿਆ ਆ, ਬਹੁਤ ਸਾਰਾ ਉੱਦਾਂ ਹੀ ਸਮਾਨ ਪਿਆ। ਖੈਰ ਉਹ ਚਾਹੀਦਾ ਕਿ ਜਿਹੜਾ ਪੁਰਾਤੱਤਵ ਵਿਭਾਗ ਹੈਗਾ ਉਹਨਾਂ ਨੂੰ ਸਾਂਭ ਕੇ ਰੱਖੇ ਚੀਜ਼ਾਂ ਨੂੰ। ਦੂਜੀ ਗੱਲ ਅਸੀਂ ਇਹ ਕਰੀਏ ਕਿ ਭਗਤ ਸਿੰਘ ਨਾਸਤਕ ਸੀ, ਉਹਨਾਂ ਨੇ ਬੁੱਕ ਵੀ ਲਿਖੀ ਸੀ ਕਿ ਮੈਂ ਨਾਸਤਕ ਕਿਉਂ ਹੈ, ਅੰਗਰੇਜ਼ੀ ਦੇ ਵਿੱਚ ਬੁੱਕ ਲਿਖੀ ਸੀ ਕਿ ਮੈਂ ਨਾਸਤਕ ਕਿਉਂ ਹੈ। ਕਿਹਾ ਇਹ ਜਾਂਦਾ ਵੀ ਜਦੋਂ ਅਖੀਰਲਾ ਸਮਾਂ ਆਇਆ, ਉਹਨਾਂ ਨੂੰ 12 ਘੰਟੇ ਪਹਿਲਾਂ ਹੀ ਫਾਂਸੀ ਦੇ ਦਿੱਤੀ ਗਈ ਆ, ਅਗਲੇ ਦਿਨ ਸਵੇਰੇ 7 ਵਜੇ ਦੇਣੀ ਸੀ, ਰਾਤੀ 7 ਵਜੇ ਸ਼ਾਮ ਨੂੰ ਫਾਂਸੀ ਦੇ ਦਿੱਤੀ ਗਈ, ਅਤੇ ਉਦੋਂ ਜਦੋਂ ਲੈ ਗਏ ਉਹਨਾਂ ਨੂੰ ਫਾਂਸੀ ਦੇ ਤਖ਼ਤੇ 'ਤੇ, ਅਤੇ ਉਦੋਂ ਨਾਲ ਜਿਹੜੇ ਸੀ ਰਾਜਗੁਰੂ ਅਤੇ ਸੁਖਦੇਵ, ਸੁਖਦੇਵ ਨੇ ਕਿਹਾ ਵੀ ਭਗਤ ਸਿੰਘ ਜੀ ਰੱਬ ਨੂੰ ਆਪਣੇ ਨੂੰ ਯਾਦ ਕਰ ਲਓ, ਰੱਬ ਨੂੰ ਯਾਦ ਕਰ ਲਓ, ਆਪਣਾ ਆਖਰੀ ਸਮਾਂ ਹੈ। ਅਤੇ ਉਹ ਕਹਿੰਦੇ ਵੀ ਯਾਰ ਮੈਂ ਰੱਬ ਨੂੰ ਯਾਦ ਕਿਵੇਂ ਕਰਨਾ, ਸਾਰੀ ਉਮਰ ਤਾਂ ਮੈਂ ਰੱਬ ਨੂੰ ਯਾਦ ਕੀਤਾ ਨਹੀਂ। ਹਾਂ ਰੱਬ ਨਾਲ ਰੋਸੇ ਜ਼ਰੂਰ ਜ਼ਾਹਰ ਕੀਤੇ ਸੀਗੇ ਜਦੋਂ ਕਿਸੇ ਗਰੀਬ ਨੂੰ ਦੇਖਦਾ ਸੀ ਜਾਂ ਮਾੜੇ ਬੰਦੇ ਨੂੰ ਦੇਖਦਾ ਸੀ, ਅਨਿਆਏ ਹੁੰਦਾ ਦੇਖਦਾ ਸੀ, ਅਤੇ ਮੈਂ ਰੱਬ ਨੂੰ ਇੰਨਾ ਕੀ ਯਾਦ ਕਰਦਾ ਸੀ, ਰੋਸਾ ਕਰਦਾ ਸੀ ਰੱਬ ਨਾਲ ਵੀ ਰੱਬਾ ਆਹ ਵੀ ਜੇ ਤੂੰ ਆਹ ਇੱਦਾਂ ਦਾ ਹੈਗਾ ਨਾ ਅਨਿਆਏ ਨਿਆਏ ਨਹੀਂ ਦਵਾ ਸਕਦਾ ਤਾਂ ਫਿਰ ਤੂੰ ਕਾਹਦਾ ਰੱਬ, ਕਹਿੰਦਾ ਮੈਂ ਰੋਸਾ ਕਰਦਾ ਸੀ। ਅਤੇ ਜੇ ਮੈਂ ਹੁਣ ਆਖਰੀ ਸਮੇਂ ਉਹਨੂੰ ਧਿਆਇਆ ਅਤੇ ਉਹਨੂੰ ਐਂ ਲੱਗੂਗਾ ਵੀ ਮੈਂ ਹੁਣ ਮਾਫ਼ੀ ਮੇਰੇ ਕੋਲ ਮੰਗ ਰਿਹਾ ਇਹ ਆਖਰੀ ਸਮੇਂ ਦੇ ਵਿੱਚ, ਅਤੇ ਪਹਿਲਾਂ ਮੈਨੂੰ ਸਾਰੀ ਉਮਰ ਯਾਦ ਨਹੀਂ ਕੀਤਾ, ਵੀ ਇਸ ਕਰਕੇ ਮੈਂ ਜਿਵੇਂ ਹੈਗਾ ਉਵੇਂ ਹੀ ਠੀਕ ਆ, ਅਤੇ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਉਹਨਾਂ ਨੇ ਲਾਇਆ ਸੀਗਾ। ਸੋ ਨਾਲ ਨਾਲ ਅਸੀਂ ਗੱਲਾਂ ਕਰਦੇ ਹਾਂ ਅਤੇ ਨਾਲ ਨਾਲ ਇੱਕ ਗੀਤ ਜਿਹੜਾ ਹੈਗਾ ਇਹ ਬਹੁਤ ਮਸ਼ਹੂਰ ਹੋਇਆ ਸੀ, ਲਤਾ ਮੰਗੇਸ਼ਕਰ ਜੀ ਦੀ ਵੀ ਜ਼ਿੰਦਗੀ ਬਣੀ ਗਈ ਸੀ ਉਸ ਗੀਤ ਦੇ ਉੱਪਰੋਂ, ਅਤੇ ਬਾਕੀ ਪੂਰੀ ਦੁਨੀਆ ਦੇ ਵਿੱਚ ਉਹ ਗੀਤ ਕਿਤੇ ਵੀ, ਉਹ ਗਾਇਆ ਵੀ ਬੜਾ ਸੋਹਣਾ, ਬੜਾ ਪਿਆਰਾ ਗਾਇਆ, ਬਹੁਤ ਹੀ ਖੁੱਭ ਕੇ ਜਿਹਨੂੰ ਅਸੀਂ ਕਹਿੰਦੇ ਹੁੰਦੇ ਨਾ, ਉਹ ਗਾਇਆ। ਅਤੇ ਦੂਜੀ ਸਭ ਤੋਂ ਵੱਡੀ ਗੱਲ ਆ ਵੀ ਇਹ ਗੀਤ ਉਹਨਾਂ ਨੇ ਜਵਾਹਰ ਲਾਲ ਨਹਿਰੂ ਦੀ ਹਾਜ਼ਰੀ 'ਚ ਗਾਇਆ ਸੀ 26 ਜਨਵਰੀ 1963 ਨੂੰ ਇਹ ਗੀਤ ਗਾਇਆ ਸੀਗਾ, ਕਿਉਂਕਿ 1947 ਤੋਂ ਲੈ ਕੇ 1964 ਤੱਕ ਜਵਾਹਰ ਲਾਲ ਨਹਿਰੂ ਪ੍ਰੈਜੀਡੈਂਟ ਪ੍ਰਾਈਮ ਮਿਨਿਸਟਰ ਜਿਹੜੇ ਇੰਡੀਆ ਦੇ ਹੋ ਰਹੇ ਆ, 64 ਦੇ ਵਿੱਚ ਉਹਨਾਂ ਦੀ ਬਿਮਾਰੀ ਕਾਰਨ ਡੈਥ ਹੋਈ ਸੀਗੀ, ਅਤੇ 63 ਦੇ ਵਿੱਚ 26 ਜਨਵਰੀ ਜਦੋਂ ਸੀਗਾ ਸਾਡਾ ਗਣਤੰਤਰਤਾ ਦਿਵਸ, ਤਾਂ ਉਦੋਂ ਲਤਾ ਮੰਗੇਸ਼ਕਰ ਜੀ ਨੇ ਇਹ ਗਾਣਾ ਲਾਈਵ ਗਾਇਆ ਸੀ। ਇਸ ਗਾਣੇ ਦੀ ਗਾਣੇ ਹੁ ਬਾਅਦ 'ਚ ਵੀ ਬਹੁਤ ਵਾਰ ਗਾਇਆ ਉਹਨਾਂ ਨੇ ਬਾਹਰਲੇ ਮੁਲਕਾਂ ਦੇ ਵਿੱਚ, ਹੋਰ ਜਗ੍ਹਾ 'ਤੇ ਬਹੁਤ ਜਗ੍ਹਾ ਇਹ ਗਾਣਾ ਗਾਇਆ। ਗੱਲਾਂ ਸਿਲਸਿਲਾ ਸ਼ੁਰੂ ਕਰ ਲੈਂਦੇ ਹਾਂ, ਗੱਲਬਾਤ ਜਿਵੇਂ ਪਹਿਲਾਂ ਕੀਤੀ ਹੈ ਬ੍ਰੇਕ 'ਤੇ ਜਾਣ ਤੋਂ ਪਹਿਲਾਂ, ਕੋਈ ਵੀ ਆਪਾਂ ਅੱਜ ਗੱਲ ਕਰ ਸਕਦੇ ਹੁੰਦੇ ਹਾਂ, ਪਰ ਮੈਂ ਚਾਹੁੰਦਾ ਕੋਈ ਦੇਸ਼ ਬਾਰੇ ਜਾਂ ਪੰਜਾਬ ਬਾਰੇ ਜਾਂ ਫਿਰ ਭਗਤ ਸਿੰਘ ਬਾਰੇ ਗੱਲਬਾਤ ਜ਼ਿਆਦਾ ਰੱਖੀਏ, ਅਤੇ ਉਹ ਜ਼ਿਆਦਾ ਵਧੀਆ ਰਹੂਗੀ। ਗੱਲਾਂ ਸਿਲਸਿਲਾ ਆਪਾਂ ਸ਼ੁਰੂ ਕਰ ਲੈਂਦੇ ਹਾਂ ਜੀ ਉਸ ਤੋਂ ਬਾਅਦ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਔਨਰ ਹੋ ਮਨਜੀਤ ਸਿੰਘ ਜੀ। ਜੀ ਜੀ, ਕੀ ਹਾਲ ਚਾਲ ਹੈ ਜੀ, ਠੀਕ ਹੋ?
ਕੀ ਹੋਇਆ ਵੈਸੇ? ਕਰ ਲਓ ਦਰਸ਼ਕਾਂ ਨੂੰ ਸਾਂਝਾ ਕੁਛ ਕੀ ਆ। ਉਹ ਕਹਿੰਦੇ ਹੋਟਲ 'ਚ ਪਏ ਨੂੰ ਰਾਤ ਨੂੰ ਵੀ ਲੋਕ ਇਕੱਠੇ ਹੋ ਗਏ ਉਹਦੇ ਵਾਲੇ ਨਾਲ ਨੂੰ ਲਾਏ ਹੋਟਲ ਵਾਲੇ ਉਸ ਹੋਟਲ ਦੇ ਵਾਲੇ। ਹਾਂਜੀ, ਹੋਟਲਾਂ 'ਚ ਵੀ ਜੋ ਹੈ ਨਾ ਉਹ ਮੋਹਰੇ ਵੀ, ਤੇ ਨਾ ਸੋਚੋ ਵੀ ਉਹਦੀ ਸਟੇਟ ਵਾਲੇ ਗੁਜਰਾਤ ਵਾਲੇ ਵੀ ਸਾਰੇ ਆਏ ਖਾਬਲ। ਤੇ ਨਹੀਂ ਇਹ ਫਿਰ ਇਹ ਜਿਹੜੀ ਆਪਣਾ ਪ੍ਰੈਜੀਡੈਂਟ ਇੱਥੋਂ ਦੇ ਹੈਗੇ ਉਹਨਾਂ ਕੋਲ ਨਹੀਂ ਇਹ ਗੱਲ ਪਹੁੰਚੀ ਹੋਈ, ਖਬਰ ਪਹੁੰਚੀ ਹੋਈ ਉਹਨਾਂ ਨੇ, ਨਹੀਂ ਕੋਈ ਅਗਲੋਂ ਕੋਲ ਕੀਤੀ? ਪਹੁੰਚੀ ਆ ਵਾਇਸ ਪ੍ਰੈਜੀਡੈਂਟ ਨੂੰ ਕਿਹਾ ਵੀ ਤੂੰ ਇੰਡੀਆ ਆਉਣਾ, ਅੱਛਾ ਤੇ ਹੁਣ ਕਿਹਾ ਮੋਰਿਓ ਪਹਿਲਾਂ ਤੂੰ ਆਪਣੇ ਨਾ ਜਿਹੜਾ ਐਗਰੀਕਲਚਰ ਦਾ ਮੁੱਦਾ ਉਹ ਖਤਮ ਕਰ, ਪਲੱਸ ਉਹਨਾਂ ਇਹ ਵੀ ਕਹਿਤਾ ਇੱਕ ਜਿਹੜਾ $1 million ਦਾ ਉਹਨਾਂ ਦਾ ਗੈਮ ਚ ਆ ਜਿਹੜੇ ਬੰਦੇ ਦਰਦ ਹੋ ਗਏ ਉਹਨੂੰ ਦੰਦ ਫੜ ਦਿਓ। ਆਹ ਉਹਨਾਂ ਨੇ ਕਾਫੀ ਭਿਓ ਭਿਓ ਕੇ ਕਹਿੰਦੇ ਵਾਵਾ ਕਈਆਂ ਗੱਲਾਂ। ਹਾਂਜੀ ਹਾਂਜੀ, ਤੇ ਵੈਸੇ ਪਤਾ ਕੀ ਗੱਲ ਆ, ਚੰਗਾ ਹੋਇਆ ਇਹ ਨਾ ਹੁਣ ਇੱਥੇ ਆਇਆ ਤੇ ਪਲੱਸ ਇੰਡੀਆ ਲਈ ਪ੍ਰੈਸ਼ਰ ਪੈ ਗਿਆ। ਅੱਛਾ, ਇੰਡੀਆ ਦਾ ਪ੍ਰੈਸ਼ਰ ਪੈ ਗਿਆ ਹੋਊਗਾ ਇਦੋਂ ਹੁਣ, ਇੰਡੀਆ ਲਈ ਪ੍ਰੈਸ਼ਰ ਪੈ ਗਿਆ ਤੇ ਹੁਣ ਇਹਨਾਂ ਨੂੰ ਜੇ ਤਾਂ ਹੁਣ ਥੱਲੇ ਲੱਗ ਜਾਣਗੇ ਠੀਕ ਆ, ਨਹੀਂ ਤਾਂ ਫਿਊਚਰ ਇਹਨਾਂ ਨੂੰ ਇੰਟਰਨੈਸ਼ਨਲ ਦੋਨੋਂ ਪਾਸੇ ਮਾਰ ਪੈਣੀ ਆ। ਤੇ ਦੂਜਾ ਪੱਖ ਇਹ ਦਿਖਾ ਰਿਹਾ ਜੀ ਬੜੀ ਫੁੱਲਾਂ ਦੀ ਵਰਖਾ ਹੋਈ ਹੈ ਤੇ ਬੜਾ ਇਹ ਹੋਇਆ ਜੋ ਹੋਇਆ ਕੁਝ ਨਹੀਂ ਪਤਾ ਹੈ। ਨਹੀਂ, ਵਰਖਾ ਕਿੱਥੇ ਹੋਈ ਆ, ਇੱਥੋਂ ਉੱਤੀ ਜਿਹਨਾਂ ਨੂੰ ਭੱਜ ਗਿਆ ਹੁਣ ਕੀ ਆ ਨਾ ਇਹ ਐਂਡ ਤੇ ਹੋਣਾ ਸੀਗਾ, ਹੁਣ ਇਹਨਾਂ ਨੂੰ ਆਫਸਰ ਚ ਕਾਨੂੰਨ ਰੱਦ ਕਰਨੇ ਪੈਣੇ, ਚਾਹੇ ਹੁਣ ਕਰਦਣ 2 ਮਹੀਨੇ ਨੂੰ ਕਰਦਣ 4 ਮਹੀਨੇ ਨੂੰ ਕਰਨੇ ਪੈਣੇ ਆ। ਰੱਦ ਤਾਂ ਕਰਨਗੇ ਪਰ ਉਹ ਆਪਣਾ ਫਾਇਦਾ ਪਹਿਲਾਂ ਦੇਖਣਗੇ ਨਾ ਜੀ, ਸਾਨੂੰ ਕਿਹੜੀਆਂ ਤਰੀਕਾਂ ਜਾਂ ਕਦੋਂ ਕੁ ਰੱਦ ਕਰਕੇ ਸਾਨੂੰ ਸਾਡੀ ਪਾਰਟੀ ਮਜ਼ਬੂਤ ਹੋ ਸਕਦੀ ਹੈ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ, ਤਾਂ ਫਿਰ ਉਦੋਂ ਹੀ ਕਰਨਗੇ। ਹਾਂਜੀ ਹਾਂਜੀ ਹਾਂਜੀ, ਅਤੇ ਦੇਖੋ ਇੱਕ ਭਗਤ ਸਿੰਘ ਨੇ ਲਹਿਰ ਚਲਾਈ ਸੀਗੀ ਜੀ ਉਸ ਸਮੇਂ ਜਿਹਨੇ ਆਜ਼ਾਦੀ ਦਿਵਾਈ ਦੇਸ਼ ਨੂੰ, ਇੱਕ ਲਹਿਰ ਆ ਜਿਹਨੇ ਜਿਹੜੀ ਬੜੀ ਵੱਡੇ ਪੱਧਰ 'ਤੇ ਚੱਲ ਰਹੀ ਆ। ਔਰ ਆ ਬੰਦ ਦੇਖ ਕੇ ਜੀ ਕੱਲ੍ਹ ਵਾਲਾ ਤਾਂ ਹਾਦੀ ਸੀਗੀ, ਬਹੁਤ ਸਾਰੇ ਲੋਕਾਂ ਨੂੰ ਸੀਗਾ ਸਮੱਸਿਆ ਆਈ ਹੋਊਗੀ, ਪਰ ਫਿਰ ਵੀ ਬਹੁਤ ਜ਼ਬਰਦਸਤ ਬੰਦ। ਹਾਂਜੀ, ਉਹਦਾ ਕੱਲ੍ਹ ਜਨਮ ਦਿਨ ਅੱਜ ਵੀ ਉੱਥੇ ਇੰਡੀਆ ਤਾਂ ਹੋ ਗਿਆ, ਪ੍ਰਵਾਨ ਜਿਹੜਾ ਇੰਨਾ ਉਹਨੂੰ ਸ਼ਹੀਦੀ ਦਿੱਤੀ ਆਪਣੇ ਮੁਲਕ ਲਈ ਜੀ। ਵੈਸੇ ਪੰਜਾਬੀਆਂ ਦਾ ਵੈਸੇ ਨਹੀਂ ਸੋਚ ਰਿਹਾ ਇਹ, ਵੈਸੇ ਹੁਣ ਤਾਂ ਸਾਰੀਆਂ ਸਟੇਟਾਂ ਦਾ ਖਿਲਾਫ ਹੋ ਗਏ, ਕਿਸਾਨੀ ਦੇ ਖਿਲਾਫ, ਜੇ ਇਹਦੀ ਨਾ ਹੱਲ ਲੱਭਿਆ ਤਾਂ ਇਹ ਮੁਸ਼ਕਿਲ ਹੋ ਜਾਣਾ ਕੰਮ ਦੀ ਚੀਜ਼। ਪਰ ਪਤਾ ਨਹੀਂ ਕਿਉਂ ਕਿਹੜੀ ਮਿੱਟੀ ਦਾ ਬਣਿਆ ਹੋਇਆ। ਨਹੀਂ ਹੁਣ ਦੇਖੋ ਇੱਥੇ ਦੇਖੋ ਕਿਸਾਨਾਂ ਦੇ ਮਸਲੇ ਇੱਥੇ ਬਹੁਤ ਸੀਗੇ ਪਹਿਲਾਂ, ਅੱਜ ਤੋਂ ਮੈਨੂੰ ਹੁਣ ਦੱਸਦੇ ਆ ਕਾਗਜ਼ ਪੂਰੇ, ਇੱਥੇ ਪਹਿਲਾਂ ਵੀ ਬਹੁਤ ਪ੍ਰੋਬਲਮ ਆਈ ਆ ਕਿਸਾਨੀ ਦੀਆਂ, ਫੇਰ ਨਹੀਂ ਸਾਰੇ ਹੱਲ ਕੀਤੇ ਸੀਗੇ ਇੱਥੇ ਵੀ। ਅੱਛਾ, ਅਮਰੀਕਾ ਦੇ ਵਿੱਚ ਅਮਰੀਕਾ ਚੋ ਕਿਹੜੀਆਂ ਹੁੰਦੀਆਂ ਸਾਰੇ ਜੋ ਵੀ ਐਗਰੀਕਲਚਰ ਹੁੰਦੇ ਸੀ ਇਹਨੇ ਬਹੁਤ ਸਮੱਸਿਆ ਹੁੰਦੀਆਂ ਸੀਗੀਆਂ, ਇਹਨਾਂ ਨੂੰ ਹੁਣ ਜਿਹੜੇ ਅਮਨ ਸ਼ਰਮਾ ਜਿਹੜੇ ਉਹਨਾਂ ਨੂੰ ਟੈਕਸ ਫ੍ਰੀ ਆ, ਕੋਈ ਉਹਨਾਂ ਨੇ ਟੈਕਸ ਨਹੀਂ ਘਰਾਂ ਦੇ ਟੈਕਸ ਨਹੀਂ ਹੈਗੇ, ਬਹੁਤ ਸਾਰੀ ਇਹਨਾਂ ਸਹੂਲਤਾਂ ਦਿੱਤੀਆਂ, ਅਤੇ ਉਹਨਾਂ ਨੂੰ ਫਸਲ ਖਰਾਬ ਹੋ ਜਾਂਦੀ ਫਿਰ ਉਹ ਪੈਸੇ ਦਿੰਦੇ ਆ। ਇਸ ਕਰਕੇ ਜਿੱਥੇ ਕਿਸਾਨ ਆ ਉਹ ਕਾਮਯਾਬ ਆ, ਵਿਚਾਰੇ ਮਿਹਨਤ ਵੀ ਕਰਦੇ ਆ, ਹੁਣ ਜੇ ਇੱਥੇ ਉਹ ਆਪਣੇ ਕਹਿੰਦੇ ਅੰਦਾਜ਼ਾ ਇੱਥੇ ਜੀ ਹੁਣ ਫੂਡ ਵਾਲੇ ਬੰਦੇ ਪਿੱਛੇ ਹਟ ਜਾਣ, ਮੈਂ ਕਹਿੰਦੇ ਖਾਣਾ ਕਿੱਥੋਂ ਆ। ਬਿਲਕੁਲ ਬਿਲਕੁਲ, ਚਲੋ ਬਹੁਤ ਮਿਹਰਬਾਨੀ ਜੀ। ਸੇਮ ਸੇਮ ਇੰਡੀਆ, ਹੁਣ ਜੇ ਉੱਥੇ ਪ੍ਰੋਡਿਊਸ ਨਾ ਹੋਊ ਆਪਣਾ ਖਾਣਾ, ਇੰਨੀ ਦੁਨੀਆਂ ਨੂੰ ਖਾਣਾ ਕਿੱਥੇ ਮਿਲੂਗਾ। ਬਿਲਕੁਲ ਜੀ ਬਿਲਕੁਲ, ਚਲੋ ਬਹੁਤ ਮਿਹਰਬਾਨੀ ਕਾਲ ਕਰਨ ਲਈ, ਤੁਹਾਡਾ ਬਹੁਤ ਧੰਨਵਾਦ ਜੀ। ਜੀ ਸਰਦਾਰ ਸੁਰਿੰਦਰ ਸਿੰਘ ਜੀ, ਸਵਾਗਤ ਹੈ ਜੀ। ਹਾਂਜੀ, ਸਰਦਾਰ ਜਗਤਾਰ ਸਿੰਘ ਜੱਗੀ, ਸਤਿ ਸ੍ਰੀ ਅਕਾਲ ਜੀ। ਅੱਜ ਬਹੁਤ ਸੁੰਦਰ ਬੰਨੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ, ਅਸੀਂ ਦਿੰਦੇ ਹਾਂ ਇੱਕ ਐਸੀ ਬਹੁਤ ਬਹੁਤ ਅੱਜ ਦਾ ਦਿਨ ਉੱਥੇ ਜਾਣਗੇ ਲੀਡਰ ਜੀ। ਹਾਂਜੀ ਹਾਂਜੀ, ਲੀਡਰ ਜਾ ਕੇ ਐਵੇਂ ਝਾੜ ਪੂੰਝ ਕੇ ਆ ਜੂਗਾ ਜੀ, ਲੀਡਰ ਨੇ ਕੀ ਕਰਨਾ ਉੱਥੇ ਜਾ ਕੇ। ਹਾਂਜੀ ਹਾਂ, ਜਨਤਾ ਅਵੇਅਰ ਤਾਂ ਕੰਮ ਸੂਤ ਹੋਣਾ ਜੀ। ਹਾਂਜੀ, ਬਾਕੀ ਨਾ ਹੈ ਮੋਦੀ ਸਾਹਿਬ ਦੀ ਕੀ ਖਬਰ ਸਾਰ ਜੀ, ਕੀ ਖੱਟ ਗਏ ਤੇ ਕੀ ਗਵਾ ਗਏ? ਉਹ ਹੁਣ ਕੀ ਬੋਲੀਏ, ਟੀਵੀ ਤੇ ਕਹਿੰਦੇ ਖੇਤ ਪਏ ਉਹਨਾਂ ਨਾਲ ਨਾ ਹੋਵੇ ਜੋ ਹੋਈ ਖੇਤ ਪਏ। ਆ ਹੁਣ ਜੇ ਮਨ ਮੰਨੇ ਹੋ, ਇੱਕ ਨਾ ਕਿਸੇ ਸੀਗਾ ਮੇਰਾ ਵਰਗਾ ਬਲਾਜੂ ਸੀਗਾ, ਇਹਦੀ ਗੱਲ ਮੰਨਦਾ ਨਾ, ਅਸੀਂ ਦਾਲ ਡੁੱਲ ਕੇ ਕਹਿੰਦਾ ਯਾਰ ਤਾਂ ਥੱਲੇ ਹੀ ਖਾਂਦੇ ਹੁੰਦੇ ਆ ਯਾਰ, ਇੱਦਾਂ ਕੋਈ ਉਹ ਕੰਮ ਇਹਨਾਂ ਦਾ ਆ। ਚਲੋ ਇਹਨਾਂ ਦੀ ਮਰਜ਼ੀ ਜੀ, ਬਾਕੀ ਭਗਤ ਸਿੰਘ ਉਹਨਾਂ ਦਾ
ਨਾਸਤਿਕ ਨਾ ਸੀ ਜੀ, ਉਹ ਬੜਾ ਗੁਰਸਿੱਖ ਪਰਿਵਾਰ ਸੀ ਬਾਬਿਆਂ ਦਾਦਿਆਂ ਤੋਂ। ਨਹੀਂ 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 ਉਹ ਠੀਕ, ਹਾਂਜੀ ਮਤਲਬ ਕਿ ਉੱਦਾਂ ਨਾਸਤਿਕ ਨਹੀਂ ਸੀ, ਮਤਲਬ ਸੋਚ ਜਿਹੜੀ ਉਹਦੀ ਸੀਗੀ, ਉਹਨਾਂ ਨੇ ਬੁੱਕ ਜਿਹੜੀ ਲਿਖੀ ਸੀ ਬੁੱਕ ਦੇ ਵਿੱਚ ਵੀ ਉਹਨਾਂ ਨੇ ਕਾਫੀ ਜ਼ਿਕਰ ਕੀਤਾ, ਉਹ ਗੁਰਸਿੱਖ ਪਰਿਵਾਰ ਸੀ ਸਾਰਾ, ਬਿਲਕੁਲ ਉਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਇਹ ਭਗਤ ਸਿੰਘ ਦੀ ਸੋਚ ਜਿਹੜੀ ਥੋੜ੍ਹੀ ਜਿਹੀ ਵੱਖਰੀ ਸੀ, ਇਹ ਇਨਕਲਾਬੀ ਸੋਚ ਹੀ ਥੋੜ੍ਹੀ ਜਿਹੀ, ਹਜੇ ਉਮਰ ਵੀ ਥੋੜ੍ਹੀ ਸੀਗੀ, ਜੇ ਥੋੜ੍ਹੇ ਜਿਹੇ 10-20 ਸਾਲ ਹੋਰ ਮਿਲਦੇ ਤਾਂ ਫਿਰ ਮੋੜਾ ਖਾ ਜਾਂਦਾ ਹੁੰਦਾ ਬੰਦਾ ਜੱਗੀ ਜੀ। ਅਸੀਂ ਜੇ ਵੈਸੇ ਗੱਲ ਕਰੀਏ, ਵੈਸੇ ਇਨਕਲਾਬੀਆਂ ਦੀ ਗੱਲ ਕਰੀਏ, ਜਾਂ ਅਸੀਂ ਹੁਣ ਉਦੋਂ ਬਾਅਦ, ਹੁਣ ਚਲੋ ਬਹੁਤ ਸਮਾਂ ਚੇਂਜ ਹੋ ਗਿਆ, ਕਾਮਰੇਡਾਂ ਦੀ ਗੱਲ ਕਰੀਏ, ਤਾਂ ਕਾਮਰੇਡਾਂ ਨੂੰ ਵੀ ਇਸੇ ਨਜ਼ਰ ਨਾਲ ਹੀ ਦੇਖਿਆ ਜਾਂਦਾ ਸੀਗਾ ਵੀ ਰੱਬ ਨੂੰ ਘੱਟ ਹੀ। ਜੇ ਅਸਲੀ ਅਸਲੀ ਦੇਖੀਏ ਨਾ, ਅਸਲੀ ਜੇ ਦੇਖੀਏ ਤਾਂ ਰੱਬ ਨੂੰ ਮੰਨਦੇ ਹੀ ਕਾਮਰੇਟ ਆ। ਅੱਛਾ ਜੀ, ਜੇ ਤੁਸੀਂ ਅਸਲੀ ਦੇਖਣਾ ਨਾ, ਜੋ ਰੱਬ ਦੀਆਂ ਰੀਤਾਂ, ਜੋ ਰੱਬ ਕਹਿੰਦਾ, ਜੋ ਕਰਨਾ ਚਾਹੁੰਦੇ ਆ, ਉਹ ਗੁਰੂ ਗੋਬਿੰਦ ਸਿੰਘ ਨਾਲ ਦਾ ਕਾਮਰੇਟ ਅੱਜ ਤੱਕ ਦੁਨੀਆਂ 'ਚ ਨਹੀਂ ਹੋਇਆ ਕੋਈ। ਉਹ ਜੋ ਕਰਨਾ ਚਾਹੁੰਦੇ, ਜੋ ਉਹਨਾਂ ਦੀ ਕੁਰਬਾਨੀ ਦਾ ਜਜ਼ਬਾ ਹੁੰਦਾ, ਦੂਏ ਲਈ ਕੰਮ ਕਰਨਾ, ਲੋਕਾਂ ਲਈ ਕੰਮ ਕਰਨਾ, ਆਪਣਾ ਕੰਮ ਕਰਨਾ, ਉਹਨੂੰ ਕਹਿੰਦੇ ਕਾਮਰੇਟੀ। ਕਾਮਰੇਟੀ ਇਹ ਨਹੀਂ ਕਹਿੰਦੇ ਵੀ ਲੋਕਾਂ ਨੂੰ ਲੁੱਟ ਕੇ ਤਾਂ ਰੱਬ ਨੂੰ ਗਾਲਾਂ ਕੱਢ ਕੇ ਕਾਮਰੇਟੀ ਹੁੰਦੀ ਆ। ਬਾਕੀ ਜਿਹੜਾ ਦੂਜਾ ਨਾ, ਧਰਮ ਨੂੰ ਜੋ ਆਪਾਂ ਸਮਝਦੇ ਹੁਣ ਗੁਰਦੁਆਰਿਆਂ 'ਚ ਵੀ ਜਾਂ ਹੋਰ ਵੀ, ਤੁਹਾਨੂੰ ਗੁਰਬਾਣੀ ਪੜੂੰਗੇ ਤਾਂ ਪਤਾ ਲੱਗੂਗਾ, ਧਰਮ ਇਹ ਨਹੀਂ ਜੱਗੀ, ਧਰਮ ਆਪਣੇ ਕਰਮ ਆ। ਕਰਮ ਤਾਂ ਆਪਾਂ ਫੱਟ ਕਰਦੇ ਹਾਂ, ਹੁਣ ਤੁਸੀਂ ਵੀ ਕਰਦੇ, ਮੈਂ ਵੀ ਕਰਦੇ, ਝੂਠ ਮੈਂ ਮਿੰਟ 'ਚ ਬੋਲ ਦਿੰਦਾ, ਗੁਰਦੁਆਰੇ ਜਾ ਕੇ ਮੈਂ ਹੋਰ ਤੁਹਾਨੂੰ ਗਾਲ ਕੱਢ ਦਿੰਦਾ ਮਾੜਾ ਚੰਗਾ, ਉਹ ਕਰਮ ਬਣ ਗਿਆ, ਉਹ ਕਰਮ ਭੋਗਣਾ ਪੈਣਾ ਜਿਹੜਾ ਬਣ ਗਿਆ ਜੀ, ਉਹ ਭੋਗੇ ਪੈਣ, ਭਾਗਣਾ ਨਹੀਂ, ਜੋ ਮਰਜ਼ੀ ਕਰ ਲਓ, ਭਾਵੇਂ ਰੱਬ ਵੀ ਉਤਰ ਕੇ ਆ ਜਾਵੇ, ਦੱਦਾ ਦੋਸ਼ ਨਾ ਦੀਜੇ, ਦੋਸ਼ ਕਰਮਾਂ ਆਪਣਿਆਂ, ਜੋ ਮੈਂ ਕੀਤਾ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਵਰਗਨ, ਉਹ ਕਰਮਾਂ ਦਾ ਫਲ ਆ, ਉਹ ਮਿਲਣੇ ਮਿਲਣਾ, ਬੇਸ਼ੱਕ ਤੁਸੀਂ ਪੜ੍ਹਿਓ ਲਿਖਿਓ ਜੋ ਮਰਜ਼ੀ ਕਹੀ ਜਾਓ, ਵੀ ਹੈ ਨਹੀਂ ਜੀ ਕੁਛ ਨਹੀਂ, ਪਰ ਮੇਰਾ ਬਾਬਾ ਕਹਿੰਦਾ ਸਭ ਕੁਛ ਹੈਗਾ ਆ, ਮੰਨਣਾ ਪੈਣਾ ਹੈ। ਤੇ ਬਾਕੀ ਜਿਹੜਾ ਭਗਤ ਸਿੰਘ ਦੇ ਬਾਰੇ, ਬਾਪੂ ਪਾਰਸ ਨੇ 4 ਲਾਈਨਾਂ ਲਿਖੀਆਂ, ਕਵਿਤਾ ਤਾਂ ਲੰਮੀ, ਮੈਂ 4 ਪੈਰੇ ਜੀ। ਸੁਰਿੰਦਰ ਸਿੰਘ ਜੀ, ਹਾਂਜੀ ਜੀ, ਹਾਂਜੀ, ਕਵਿਤਾ ਦਾ ਬੋਲ ਮੈਂ 4 ਪੈਰੇ ਸੁਣਾਉਣਾ ਬਸ ਜੀ। ਮਾਂ ਜਾਇਆ ਭਗਤ ਸਿਆਂ ਜੀ ਦੇ ਦਿਲ ਵਿੱਚ ਸਦਰਾਂ ਲੱਖਾਂ, ਮੈਂ ਅਮਰ ਕੌਰ ਪੈਣਾ ਕੋਲੇ ਭੜੀ ਖੜੀ ਹਾਂ ਅੱਖਾਂ, ਆਖਰ ਦੀ ਮਿਲਣੀ ਨੂੰ ਆਈ ਮੈਂ ਤੇਰੀ ਹਮਸ਼ੀਰਾਂ, ਪੇਟੋਂ ਇੱਕ ਮਾਤਾ ਦੇ ਮੁੜ ਕੇ ਜਨਮ ਨਹੀਂ ਲੈਣਾ ਵੀਰਾ, ਇਸ ਤੋਂ ਬਿਨਾਂ ਝੂਠੇ ਨੇ ਰਸਤੇ ਜਿਹੜੇ ਲੰਮੇ ਚੌੜੇ, ਆਪਣੇ ਮਾਂ ਜਾਇਆ ਵੇ ਸਾਂਝਾ ਖੂਨ ਰਗਾਂ ਵਿੱਚ ਦੌੜੇ, ਜਿਸ ਖੂਨ 'ਚ ਉਪਜੀ ਮੈਂ ਉਸੇ ਰੱਤ ਦੇ ਬਣੇ ਸਰੀਰਾ, ਪੇਟੋਂ ਇੱਕ ਮਾਤਾ ਦੇ ਮੁੜ ਕੇ ਜਨਮ ਨਹੀਂ ਲੈਣਾ ਵੀਰਾ, ਮਾਂ ਪਿਓ ਦੇ ਭੈਣ ਭਰਾ ਮੁੜਨਾ ਮਿਲਦੇ ਪੁੱਤਰ ਧੀਆਂ, ਮੁੜ ਕਿਤੇ ਜੰਮਣਾ ਨਾ ਆਪਾਂ ਇਸ ਟੱਬਰ ਦੇ ਜੀਆਂ, ਕਰ ਜਾਦ ਵਿਛੋੜੇ ਨੂੰ ਚੰਦਰਾ ਚਿੱਤ ਨਹੀਂ ਬਣਦਾ ਧੀਰਾ, ਪੇਟੋਂ ਇੱਕ ਮਾਤਾ ਦੇ ਮੁੜ ਕੇ ਜਨਮ ਨਹੀਂ ਲੈਣਾ ਵੀਰਾ, ਤੂੰ ਪੈਦਾ ਕੀਤਾ ਹੈ ਜਸੀਪੀ ਨੇ ਮਹਿੰਗਾ ਮੋਤੀ, ਉਹ ਪਿਆਰੀ ਮਾਤਾ ਵੀ ਕੋਲੇ ਮੂਰਤ ਬਣੀ ਖਲੋਤੀ, ਸਨਮਾਂ ਦੀਆਂ ਸਦਰਾਂ ਦੇ ਘੋੜੀ ਬਣਦਾ ਬਣ ਕੇ ਚੀਰਾ, ਕਰਨੈਲ ਕਵੀਛਰ ਵੇ ਤੇਰੀ ਲਿਖੂ ਛੰਦਾਂ ਵਿੱਚ ਛਾਵਾ, ਚੜ ਤਖਤੇ ਫਾਂਸੀ ਦੇ ਨਾ ਤੂੰ ਡੋਲੀ ਚਮਕੌਰ ਭਰਾਵਾ, ਜਾਂ ਵਿੱਚ ਨਿਸ਼ਾਨੇ ਦੇ ਵੱਜੀ ਛੁੱਟ ਕਮਾਨੋ ਤੀਰਾ, ਵੱਜੀ ਛੁੱਟ ਕਮਾਨੋ ਤੀਰਾ, ਪੇਟੋਂ ਇੱਕ ਮਾਤਾ ਦੇ ਮੁੜ ਕੇ ਜਨਮ ਨਹੀਂ ਲੈਣਾ ਵੀਰਾ, ਪੇਟੋਂ ਇੱਕ ਮਾਤਾ ਦੇ ਮੁੜ ਕੇ ਭਗਤ ਸਿਆਂ ਨਹੀਂ ਜੰਮਣਾ ਪਾਓ ਮੇਰਿਆ ਛੋਟਿਆ ਵੀਰ ਨਾ। ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਜੀ, ਨਾਲ ਨਾਲ ਇੱਕ ਵਾਰ ਫਿਰ ਅਸੀਂ ਕਾਲਾਂ ਜਿਹੜੀਆਂ ਹੈਗੀਆਂ ਨੇ, ਕਾਲਾਂ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੇਗਾ, ਕਾਲਾਂ ਹੀਰ ਸਾਹਿਬ ਦੀ ਵਿਕਾਰ ਹੋਲਡ, ਸੰਦਰ ਸਾਹਿਬ ਦੀ ਵਿਕਾਰ ਹੋਲਡ ਹੈਗੀ ਆ, ਅਤੇ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ, ਦੇਖਦੇ ਰਹੋ ਜੀ, ਹਾਜ਼ਰ ਇੱਕ ਵਾਰ ਫਿਰ, ਅਤੇ ਨਾਲ ਨਾਲ ਫਟਾਫਟ ਕਾਲਾਂ ਲੈ ਲੈਂਦੇ ਹਾਂ, ਕਿਉਂਕਿ ਸਮਾਂ ਬਹੁਤ ਥੋੜ੍ਹਾ ਅਤੇ ਭੱਜਿਆ ਜਾਂਦਾ ਸਮਾਂ, ਅਤੇ ਉਸ ਤੋਂ ਬਾਅਦ ਅਗਲੇ ਸੈਗਮੈਂਟ 'ਚ ਆਪਾਂ ਗੱਲ ਕਰਨੀ ਹੈ ਨਗਰ ਕੀਰਤਨ ਬਾਰੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਹਿਬ ਗੁਰਮੇਲ ਸਿੰਘ ਜੀ, ਧੀਰ ਸਾਹਿਬ। ਹਾਂਜੀ ਸਰਦਾਰ ਜਗਤਾਰ ਸਿੰਘ ਜੀ, ਸਤਿ ਸ੍ਰੀ ਅਕਾਲ ਤੇ ਸਾਰੇ ਭੈਣਾਂ ਭਰਾਵਾਂ ਨੂੰ ਜੀ ਸਵਾਗਤ ਹੈ ਜੀ, ਬਹੁਤ ਬਹੁਤ। ਹਾਂਜੀ, ਮੈਂ ਗੱਲ ਕਰਨੀ ਚਾਹੁੰਦਾ ਪਹਿਲਾਂ ਤਾਂ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ, ਉਹਨਾਂ ਦਾ ਕੱਲ ਨੂੰ ਉਹਨਾਂ ਦਾ ਜਨਮ ਦਿਨ ਆ, ਉਹਦੇ ਬਾਰੇ ਵਿੱਚ ਮੁਬਾਰਕਬਾਦ ਦੇਣਾ ਚਾਹੁੰਦਾ ਸਾਰੀ ਭੈਣਾਂ ਭਰਾਵਾਂ ਨੂੰ, ਕਿਉਂਕਿ ਉਹਨਾਂ ਨੇ ਦੁਨੀਆਂ ਦੇ ਵਿੱਚ ਆ ਕੇ ਨੌਜਵਾਨਾਂ ਨੂੰ ਹਰੂਣਾ ਦਿੱਤਾ, ਦੇਸ਼ ਨੂੰ ਜਗਾਇਆ, ਤੇ ਬਹੁਤ ਵੱਡੀ ਉਹਨਾਂ ਨੇ ਇੱਕ ਆਰਗੇਨਾਈਜੇਸ਼ਨ ਵੀ ਬਣਾਈ ਸੀ, ਭਾਰਤ ਇਨਕਲਾਬ ਪਾਰਟੀ ਬਣਾਈ, ਉਹਦੇ ਰਾਹੀਂ ਉਹਨਾਂ ਨੇ ਬਹੁਤ
ਕੰਮ ਕੀਤੇ ਤੇ ਉਹਨਾਂ ਦੇ ਵਿੱਚ ਚੰਦਰ ਸ਼ੇਖਰ ਆਜ਼ਾਦ, ਪੀ ਕੇ ਦੱਤ ਤੇ ਰਾਜਗੁਰੂ ਸੁਖਦੇਵ ਤੇ ਹੋਰ ਨੌਜਵਾਨਾਂ ਨੇ ਕੰਮ ਕੀਤੇ ਹਾਂਜੀ, ਤੇ ਉਹਨਾਂ ਦੇ ਉਹਨਾਂ ਨੇ ਸ਼ਹੀਦੀਆਂ ਵੀ ਪਾਈਆਂ। ਪਰ ਇਹਨਾਂ ਦੀ ਮਾਤਾ ਮੈਂ ਦੱਸਣਾ ਚਾਹੁੰਦਾ, ਪਿਤਾ ਸਰਦਾਰ ਕਿਸ਼ਨ ਸਿੰਘ ਤੇ ਮਾਤਾ ਰਾਜ ਦੇਵੀ ਕੁੱਖੋਂ ਇਹਨਾਂ ਦਾ ਜਨਮ ਹੋਇਆ। ਪਰ ਦੇਖੋ ਜੋ ਅੱਜ ਹੋ ਰਿਹਾ, ਪੈਸੇ ਵੀਕੈਂਡ ਤੇ ਜੋ ਕੁਛ ਵੀ ਹੋਇਆ, ਕੀ ਉਹਨਾਂ ਨੇ ਇਹਨਾਂ ਲੋਕਾਂ ਲਈ ਜਿਹੜੇ ਭਾਜਪਾ ਵਾਲੇ ਕੀ ਇਹਨਾਂ ਲਈ ਉਹਨਾਂ ਨੇ ਆਜ਼ਾਦੀ ਦੇ ਰਸਤੇ ਚੁੰਮੇ ਸੀ ਇਹਨਾਂ? ਉਹ ਤਾਂ ਭਗਤ ਸਿੰਘ ਤਾਂ ਕਿਸੇ ਧਰਮ ਦੇ ਵਿੱਚ ਯਕੀਨ ਨਹੀਂ ਸੀ ਰੱਖਦੇ, ਉਹ ਤਾਂ ਸਾਰਿਆਂ ਲਈ ਬਰਾਬਰ ਦੇ ਹੱਕ ਚਾਹੁੰਦੇ ਸੀ। ਹਾਂਜੀ, ਅੱਜ ਲੋਕੀ ਕੋਈ ਉਹਨੂੰ ਕਹਿੰਦੇ ਆ ਜੀ ਇਹ ਸਿੱਖ ਦਾੜੀ ਵਾਲਾ ਪੱਗ ਵਾਲਾ ਹੋਣਾ ਚਾਹੀਦਾ, ਕੋਈ ਮੋਨਾ ਹੋਣਾ ਚਾਹੀਦਾ, ਇਹ ਤੁਸੀਂ ਕਿਉਂ ਜਿਹੀਆਂ ਗੱਲਾਂ ਕਰਦੇ ਹੋ? ਉਹਨਾਂ ਨੇ ਤਾਂ ਵਕਤ ਦੇ ਹਿਸਾਬ ਦੇ ਨਾਲ ਜੋ ਕੁਛ ਵੀ ਠੀਕ ਸਮਝਿਆ ਕੀਤਾ। ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿਉਂਕਿ ਕਿਸੇ ਧਰਮ ਨੂੰ ਨਹੀਂ ਸੀ ਮੰਨਦੇ। ਇੱਥੇ ਸਾਡੇ ਮੋਰਾਂ ਵਾਲੀ ਜਿਹੜੇ ਉਹਨਾਂ ਨਾਨਕੇ ਸੀ, ਉੱਥੇ ਕੁਛ ਸਾਲ ਪਹਿਲਾਂ ਉਹਦੇ ਪਿੰਡ ਦੇ ਅਖੰਡ ਪਾਠ ਕਰਾਉਣ ਲੱਗ ਪਏ ਗੁਰਦੁਆਰੇ ਦੇ ਵਿੱਚ। ਅਸੀਂ ਮੀਡੀਆ ਦੇ ਉੱਤੇ ਆ ਕੇ ਰੌਲਾ ਪਾਇਆ ਵੀ ਇਹ ਤੁਸੀਂ ਕੀ ਕਰਨ ਲੱਗੇ ਹੋ? ਉਹ ਤਾਂ ਧਰਮ ਨੂੰ ਮੰਨਦੇ ਨੀ ਸੀ, ਉਹ ਤਾਂ ਇੱਕ ਇਨਕਲਾਬੀ ਸੋਚਦੇ ਸੀ, ਉਹ ਤਾਂ ਚਾਹੁੰਦੇ ਸੀ ਸਾਰੇ ਲੋਕ ਇੱਕ ਬਰਾਬਰ ਹੋਣ। ਤੁਸੀਂ ਇੱਥੇ ਅਖੰਡ ਪਾਠ ਕਰਨ ਲੱਗ ਪਏ, ਕੁਛ ਤਾਂ ਸੋਚੋ। ਪਰ ਫਿਰ ਉਹ ਰੌਲਾ ਪੈਣ ਤੇ ਫਿਰ ਉਹ ਹਟ ਗਏ। ਹੁਣ ਦੇਖੋ ਇਹ ਜਿਹੜੀ ਸਰਕਾਰ ਆਈ ਆ, ਇਹਨਾਂ ਨੇ ਅੰਡੇਮਾਨ ਨਿਕੋਬਰ ਦੇ ਵਿੱਚ ਇੱਕ ਐਸੇ ਗੱਦਾਰ ਦੇ ਨਾਂ ਤੇ ਜਿਹਨੂੰ ਇਹ ਵੀਰ ਸਰਵਾਕਰ ਕਹਿੰਦੇ ਆ, ਸਰਵਾਕਰ, ਤੇ ਉਹ ਵੀਰ ਕਿਵੇਂ ਹੋ ਗਿਆ? ਉਹ ਤਾਂ 6 ਵਾਰੀ ਚਿੱਠੀਆਂ ਲਿਖ ਕੇ ਅੰਗਰੇਜ਼ਾਂ ਤੋਂ ਮਾਫ਼ੀ ਮੰਗ ਕੇ ਮੈਂ ਅੱਗੇ ਨੂੰ ਤੁਹਾਡੇ ਖਿਲਾਫ਼ ਕੁਛ ਨਹੀਂ ਲਿਖੂੰਗਾ, ਉਹ ਉਹਨੇ ਫਿਰ ਅੰਗਰੇਜ਼ਾਂ ਨੇ ਛੱਡਿਆ ਸੀ। ਉਹਦੇ ਨਾਂ ਤੇ ਤਾਂ ਅੰਡੇਮਾਨ ਨਿਕੋਬਰ ਦੇ ਵਿੱਚ ਪੋਰਟ ਬਲੇਅਰ ਦੇ ਵਿੱਚ ਉਹਦੇ ਨਾਂ ਤੇ ਰੱਖਤਾ, ਜਿਹੜੇ ਉੱਥੇ ਹਜ਼ਾਰਾਂ ਹੀ ਜਿਹੜੇ ਜੇਲ੍ਹਾਂ ਕੱਟੀਆਂ ਜਿਹਨਾਂ ਨੇ ਦੇਸ਼ ਦੀ ਖਾਤਰ ਅੰਡੇਮਾਨ ਕਾਲੇ ਪਾਣੀਆਂ ਦੀ ਸਜ਼ਾਵਾਂ ਕੱਟੀਆਂ, ਉਹ ਇਹਨਾਂ ਸਾਰੇ ਭੁੱਲ ਗਏ। ਇੱਥੇ ਸਾਡੇ ਜਿਹੜੇ ਆਪਣੇ ਮੋਹਾਲੀ ਦੇ ਵਿੱਚ ਜਿਹੜਾ ਏਅਰਪੋਰਟ ਆ, ਉਹ ਸਾਡੇ ਸ਼ਹੀਦ ਆਦਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਉਹ ਨੀ ਰੱਖ ਰਹੇ। ਹਾਂਜੀ, ਤੇ ਉਹ ਹਰਿਆਣੇ ਵਾਲੇ ਕੁਛ ਬੋਲਦੇ ਨੇ ਤੇ ਪੰਜਾਬ ਵਾਲੇ, ਉਹਨਾਂ ਨੇ ਤਾਂ ਸਾਰੇ ਦੇਸ਼ ਲਈ ਸ਼ਹੀਦੀ ਦਿੱਤੀ ਸੀ। ਹਾਂਜੀ, ਦੇਖੋ ਇਹ ਲੋਕੀ ਇਹੋ ਜਿਹੀਆਂ ਗੱਲਾਂ ਕਰਦੇ ਨੇ। ਇਹ ਤਾਂ ਉਹ ਸ਼ਹੀਦ ਆਦਮ ਸਰਦਾਰ ਭਗਤ ਸਿੰਘ ਜਾ ਕੇ ਦੇਖੇ, ਉਹ ਤਾਂ ਇਹਨਾਂ ਦੇ ਵੀ ਫੱਟੇ ਚੁੱਕ ਰਹੇ ਨੇ ਇਤਿਹਾਸ ਵਿੱਚ ਜੋ ਤੁਸੀਂ ਇਹ ਕਰਦੇ ਹੋ। ਹਾਂਜੀ, ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਤੁਹਾਡੀ। ਹਾਂਜੀ, ਓਕੇ ਜੀ, ਥੈਂਕ ਯੂ। ਗੱਲ ਕੱਲ ਕਰਦੇ ਆ ਜੀ। ਹਾਂਜੀ, ਇੱਕ ਕਾਲ ਹੋਰ ਲੈ ਲੈਂਦੇ ਆ ਆਪਣੇ ਸੰਦਰ ਸਾਹਿਬ ਜੀ, ਕੀ ਕਹਿਣਾ ਚਾਹੁੰਦੇ? ਹਾਂਜੀ, ਕਵਿਤਾ ਦਾ ਨਾਂ ਹੈ ਰੋਂਦਾ ਫਿਰੇਗਾ ਅਰੂਸਾ ਨੂੰ ਯਾਦ ਕਰਕੇ। ਵਾਹ ਜੀ। ਹਾਂਜੀ ਜੀ, ਜ਼ੁਲਫਾਂ ਦੀ ਛਾਂ ਹੇਠਾਂ ਸਾਰੀ ਜ਼ਿੰਦਗੀ ਬਿਤਾਉਣ ਦਾ ਵਾਅਦਾ ਕਰਨ ਵਾਲੇ, ਵਿਆਹ ਤੋਂ ਬਾਅਦ ਦਾਲ ਚੋਂ ਨਿਕਲਣ ਵਾਲੇ ਇੱਕ ਵਾਲ ਨੂੰ ਵੀ ਬਰਦਾਸ਼ਤ ਨਹੀਂ ਕਰਦੇ। ਉਹ ਜ਼ੁਲਫਾਂ ਜੋ ਕਾਲੇ ਬੱਦਲਾਂ ਦੀਆਂ ਘਟਾਵਾਂ ਵਰਗੀਆਂ ਲੱਗਦੀਆਂ ਸੀ, ਉਹਨਾਂ ਨੂੰ ਦੇਰ ਨਹੀਂ ਲੱਗੀ ਝਾਟਾ ਬਣਦੇ। ਬਿਲਕੁਲ, ਜਿਹੜੇ ਵਿਆਹ ਤੋਂ ਪਹਿਲਾਂ ਮੈਨੂੰ ਆਖਦੇ ਸੀ ਮੇਰੀ ਰਸ ਮਲਾਈ, ਮੇਰਾ ਰਸਗੁੱਲਾ, ਦਹੀਂ ਭੱਲਾ ਤੇ ਗੁਲਾਬ ਜਾਮਣ, ਤੇ ਕਹਿੰਦੇ ਉਹ ਦੁੱਧ ਤੋਂ ਬਣੀਆਂ ਚੀਜ਼ਾਂ ਭਲਾ ਕਿੰਨੀ ਕੁ ਚਿਰ ਟਿਕਦੀਆਂ ਨੇ। ਵਿਆਹ ਤੋਂ ਪਹਿਲਾਂ ਕਹਿੰਦੇ ਸੀ ਆਪਾਂ ਚੱਲਿਆ ਕਰਾਂਗੇ ਕਦੇ ਸ਼ਿਮਲਾ, ਕਦੇ ਡਲਹੌਜ਼ੀ, ਕਦੇ ਦਾਰਜੀਲਿੰਗ ਤੇ ਕਦੇ ਕਸ਼ਮੀਰ ਤੇ। ਜੇ ਹੁਣ ਉਹ ਵਾਅਦਾ ਯਾਦ ਕਰਵਾਉਂਦੀਆਂ ਤਾਂ 100-100 ਮੱਥੇ ਉੱਤੇ ਤੀੜੀਆਂ ਪੈਂਦੀਆਂ ਨੇ। ਪਹਿਲਾਂ ਤਾਂ ਇਧਰੋਂ ਆਵਾਂ ਤਾਂ ਜੱਫੀ, ਉਧਰੋਂ ਆਵਾਂ ਤਾਂ ਪੱਪੀ, ਜੇ ਕਦੀ ਬਾਗ ਚ ਮਿਲਣ ਆਉਂਦੀ ਸਾਂ ਤਾਂ ਗਾਣਾ ਗਾਉਂਦੇ ਸੀ ਨਾ ਜਾ ਕਵੀ ਅਬ ਨਾ ਜਾ। ਤੇ ਹੁਣ ਕਿਉਂ ਨੀ ਮੈਨੂੰ ਪਹਿਲੇ ਜੈਸਾ ਪਿਆਰ ਕਰਦੇ? ਪਹਿਲਾਂ ਤਾਂ ਸਾਰੇ ਆਂਢ ਗੁਆਂਢ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਚ ਸੀ, ਮੇਰੀਆਂ ਸਿਫਤਾਂ ਕਰਦੇ, ਤੇ ਹੁਣ ਕਿਉਂ ਨੀ ਕਰਦੇ? ਤੇ ਲੈ ਸੁਣ ਭਾਗਵਨ, ਜਦੋਂ ਚੋਣਾਂ ਦਾ ਕੰਮ ਹੋ ਜਾਏ ਤਾਂ ਬਾਅਦ ਵਿੱਚ ਕਦੇ ਕਿਸੇ ਨੂੰ ਦੇਖਿਆ ਪ੍ਰਚਾਰ ਕਰਦੇ? ਜਿੱਤਣ ਤੋਂ ਬਾਅਦ ਕਦੇ ਦੇਖਿਆ ਸਰਕਾਰਾਂ ਨੂੰ ਕੰਮ ਕਰਦੇ? ਗਰਮੀਆਂ ਨੂੰ ਉਹ ਦਫ਼ਤਰ ਵਿੱਚ ਬੈਠਣ ਦੀ ਜਗ੍ਹਾ ਪਹਾੜਾਂ ਤੇ ਜਾ ਕੇ ਆਰਾਮ ਕਰਦੇ? ਗਰੀਬਾਂ ਮਜ਼ਦੂਰਾਂ ਤੇ ਕਿਸਾਨਾਂ ਨੂੰ ਦਿਨੋ ਦਿਨ ਹੋਰ ਗਰੀਬ ਕਰਨ ਲਈ ਸਿਰਫ ਤੇ ਸਿਰਫ ਆਪਣੀਆਂ ਹੀ ਨੇ ਜੇਬਾਂ ਭਰਦੇ? ਨੋਟਬੰਦੀ ਦੇ ਦੌਰਾਨ ਦੇਖਿਆ ਸੀ ਕਦੇ ਲੀਡਰਾਂ ਨੂੰ ਲਾਈਨਾਂ ਵਿੱਚ ਖੜਦੇ? ਭਾਨੇ ਵਾਲਿਆ ਗੁਰਦੀਪ ਸਿੰਘ ਸੰਦਰਾ, ਮੇਰੇ ਵੀ ਹੁਣ ਇੱਕ ਗੱਲ ਸੁਣ ਲਾ, ਜੇ ਕਸਮਾਂ ਨੂੰ ਵੀ ਕੈਪਟਨ ਸਾਹਿਬ ਵਾਂਗੂ ਝੂਠੀਆਂ ਹੀ ਖਾਧੀਆਂ ਸੀ
ਤਾਂ ਤੂੰ ਵੀ ਨਹੀਂ ਲੱਭਣਾ, ਰੋਂਦਾ ਫਿਰੇਗਾ ਕੈਪਟਨ ਵਾਂਗੂ ਔਰ ਉਸਾ ਨੂੰ ਯਾਦ ਕਰਕੇ, ਕੈਪਟਨ ਵਾਂਗੂ ਔਰ ਉਸਾ ਨੂੰ ਯਾਦ ਕਰਕੇ। ਬਹੁਤ ਵਧੀਆ ਜੀ, ਬਹੁਤ ਮਿਹਰਬਾਨੀ, ਬਹੁਤ ਵਧੀਆ, ਤੁਹਾਡਾ ਬਹੁਤ ਧੰਨਵਾਦ ਜੀ। ਵਾਹ ਜੀ ਵਾਹ, ਰੰਗ ਬੰਨਤਾ ਗੁਰਦੀਪ ਸਿੰਘ ਸੰਦਰ ਸਾਹਿਬ ਨੇ। ਅਤੇ ਬ੍ਰੇਕ ਲੈਂਦੇ, ਬ੍ਰੇਕ ਤੋਂ ਬਾਅਦ ਫਿਰ ਅਸੀਂ ਯੂਬਾ ਸਿਟੀ ਨਗਰ ਕੀਰਤਨ ਦਾ ਜਿਹੜਾ ਚੱਲ ਰਹੀਆਂ ਨੇ ਬਹੁਤ ਸਾਰੀਆਂ ਅਫਵਾਹਾਂ, ਉਹਨਾਂ ਨੂੰ ਕਲੀਅਰ ਕਰਨ ਵਾਸਤੇ ਪ੍ਰਧਾਨ ਗੁਰੂ ਘਰ ਦੇ ਜਿਹੜੇ ਹੈਗੇ ਨੇ ਸਰਬਜੀਤ ਸਿੰਘ ਜੀ, ਉਹਨਾਂ ਨੂੰ ਅਸੀਂ ਸਕਾਈਪ 'ਤੇ ਲਵਾਂਗੇ। ਫਿਲਹਾਲ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬੀ। ਕਾਲ ਬ੍ਰੇਕ ਤੋਂ ਬਾਅਦ ਹੋਰ ਨਹੀਂ ਲੈ ਹੋਣੀ। ਥੈਂਕ ਯੂ ਤੁਹਾਡਾ। ਨਗਰ ਕੀਰਤਨ ਵਾਲੇ ਯੂਬਾ ਸਿਟੀ ਗੁਰਦੁਆਰੇ ਦੀ ਗੱਲ ਕਰ ਰਹੇ, 7 ਨਵੰਬਰ ਨੂੰ ਜਿਹੜਾ ਹੋ ਰਿਹਾ, ਅਤੇ ਮੈਂ ਉਦੋਂ ਥੋੜ੍ਹਾ ਜਿਹਾ ਕਲਿੱਪ ਫੇਸਬੁੱਕ 'ਤੇ ਪਾਇਆ ਸੀ ਕਿ ਇੱਥੇ ਮੈਂ ਆਇਆ ਐਡ ਸ਼ੂਟ ਕਰਨ 'ਤੇ, 7 ਨਵੰਬਰ ਨੂੰ ਹੋ ਰਿਹਾ, ਅਤੇ ਨਾਲ ਦੀ ਨਾਲ ਕਿਸੇ ਨੇ ਪੋਸਟ ਪਾਤੀ ਕਿ ਉਹ ਕੈਂਸਲ ਕਰ ਦਿੱਤਾ ਗਿਆ ਜੀ, ਸਿਟੀ ਵੱਲੋਂ ਜਾਂ ਕਾਉਂਟੀ ਵੱਲੋਂ ਕੈਂਸਲ ਕਰ ਦਿੱਤਾ ਗਿਆ। ਉਹ ਪੋਸਟ ਜਿਹੜੀ ਸੀਗੀ ਜੀ, ਉਹ ਪਿਛਲੇ ਸਾਲ 27 ਅਕਤੂਬਰ 2020 ਦੀ ਪੋਸਟ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਹ ਕਲੀਅਰ ਕਰਨ ਵਾਸਤੇ ਮੈਂ ਬੇਨਤੀ ਕੀਤੀ ਹੈ ਸਰਬਜੀਤ ਸਿੰਘ ਜੀ, ਸਭਾ ਥਿਆੜਾ ਜੀ, ਉਹਨਾਂ ਨੂੰ ਗੱਲ ਕਰਨ ਵਾਸਤੇ। ਉਹ ਸਾਡੇ ਨਾਲ ਸਕਾਈਪ 'ਤੇ ਹੈਗੇ, ਥੋੜ੍ਹੀ ਦੇਰ ਵਾਸਤੇ ਗੱਲ ਕਰਦੇ, ਬਾਕੀ ਲੰਬੀ ਗੱਲ ਫਿਰ ਕਿਸੇ ਦਿਨ ਕਰਾਂਗੇ। ਹਾਂਜੀ ਭਾਅ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਜੀ। ਅੱਛਾ ਭਾਅ ਜੀ, ਮੈਂ ਜਿਵੇਂ ਕੱਲ੍ਹ ਗਿਆ ਸੀਗਾ, ਤੁਸੀਂ ਸਾਰੇ ਮਿਲੇ ਉੱਥੇ, ਸਾਰੀ ਕਮੇਟੀ ਮੈਂਬਰ ਵੀ ਸੀਗੇ, ਸੰਗਤ ਵੀ ਬਹੁਤ ਸੀ, ਪੂਰਾ ਗੁਰੂ ਘਰ ਦੇ ਵਿੱਚ ਰੌਣਕ ਮੇਲਾ ਸੀ ਯੂਬਾ ਸਿਟੀ ਦੇ ਵਿੱਚ। ਅਤੇ ਪਹਿਲਾਂ ਤਾਂ ਅਪਡੇਟ ਕਰੋ ਜੀ ਸਾਡੇ ਦਰਸ਼ਕਾਂ ਨੂੰ ਵੀ ਕੀ ਅਪਡੇਟ ਹੈ 7 ਨਵੰਬਰ ਬਾਰੇ, ਫਿਰ ਜਿਹੜੀਆਂ ਹੈਗੀਆਂ ਨੇ ਗੁੰਮਰਾਹਕੁਨ ਪੋਸਟਾਂ ਉਹਦੀ ਗੱਲ ਬਾਅਦ ਕਰਦੇ। ਉਹ ਕਾਉਂਟੀ ਵੱਲੋਂ ਤਾਂ ਸਿਟੀ ਵੱਲੋਂ ਆਪਣੇ ਕੋਲ ਸਾਰੀਆਂ ਪਰਮਿਸ਼ਨ ਸਾਰੀਆਂ ਉਹ ਪਲੈਨਿੰਗ ਕਰ ਰਹੇ ਆ, ਅਤੇ ਜੋ ਪਿਛਲੇ 41 ਈਅਰ ਦੇ ਵਿੱਚ ਹੋ ਰਿਹਾ, ਜਿੱਦਾਂ ਆਪਣੇ ਪ੍ਰੋਗਰਾਮ ਸਾਰੇ ਚੱਲਦੇ ਆ ਰਹੇ ਆ, ਉੱਦਾਂ ਹੀ ਉਹਨੀ ਕੋਈ ਰਿਸਟ੍ਰਿਕਸ਼ਨ ਨਹੀਂ ਉਹਦੇ ਉੱਤੇ। ਹਾਂ, ਇੱਕ ਜ਼ਰੂਰ ਹੈਗੀ ਆ ਗੱਲਬਾਤ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਕੋਵਿਡ ਦੀ ਬਿਮਾਰੀ ਕਰਕੇ ਆਪਾਂ ਨੂੰ ਸਾਰਿਆਂ ਨੂੰ ਪ੍ਰਕਾਸ਼ਿਤ ਰੱਖਣੀ ਪੈਂਦੀ ਆ ਜਿੱਥੇ ਵੀ ਹੁਣ ਆਪਾਂ ਜਾਂਦੇ ਹਾਂ। ਅੱਜ ਕੱਲ੍ਹ ਜਿਹੜੀਆਂ ਫੁੱਟਬਾਲ ਗੇਮਸ ਆ, ਉਹ ਸਾਰਿਆਂ ਦੇ ਉੱਤੇ ਲੱਖ ਲੱਖ ਬੰਦਾ ਜਾ ਰਿਹਾ, ਸੋ ਕੋਈ ਰਿਸਟ੍ਰਿਕਸ਼ਨ ਨਹੀਂ ਹੋ, ਤਾਂ ਗਵਰਨਰ ਦੀ ਇਸ ਵੇਲੇ ਕੋਈ ਮੈਂਡੇਟ ਹੈ ਨਹੀਂ ਹੋ, ਸੋ ਆਪਣੇ ਜਿਹੜੇ ਕੋਵਿਡ ਦੇ ਜਿੰਨੇ ਵੀ ਕੇਸਿਸ ਹੈਗੇ ਆ ਉਹ ਘੱਟ ਰਹੇ ਆ ਆਪਣੇ ਕੈਲੀਫੋਰਨੀਆ ਦੇ ਵਿੱਚ, ਸੋ ਸੇਫਟੀ ਆਪਾਂ ਨੂੰ ਜ਼ਰੂਰ ਰੱਖਣੀ ਪਊਗੀ। ਤਾਂ ਬਾਕੀ ਕਾਉਂਟੀ ਤਾਂ ਸਿਟੀ ਸਟੇਟ ਵੱਲੋਂ ਕੋਈ ਰਿਸਟ੍ਰਿਕਸ਼ਨ ਨਹੀਂ ਇਸ ਵੇਲੇ, ਨਗਰ ਕੀਰਤਨ ਫੁੱਲ ਪਲੈਜ ਜਿੱਦਾਂ ਪਿਛਲੇ ਸਾਲਾਂ ਦੇ ਵਿੱਚ, ਉੱਦਾਂ ਹੀ ਹੱਥ ਜੋੜ ਕੇ ਸਾਡੀ ਬੇਨਤੀ ਆ, ਸਾਰੇ ਪਹੁੰਚੋ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਆਓ। ਤਾਂ ਆਪਣੇ ਜਿਹੜੇ ਅਖੰਡ ਪਾਠ ਸਾਹਿਬ ਜਿਹੜੇ ਲੜੀਵਾਰ ਉਹ ਚੱਲ ਰਹੇ ਆ, ਸੋ ਪ੍ਰੋਗਰਾਮ ਫੁੱਲ ਆਉਣ, ਤੁਸੀਂ ਕੱਲ੍ਹ ਆਏ ਸੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਜਿਹੜੀ ਗੱਲਬਾਤ ਇੱਥੇ ਹੋਈ ਆ, ਤਾਂ ਤੁਸੀਂ ਆਪਣੀ ਐਡ ਬਣਾਈ ਆ, ਤਾਂ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਪਤਾ ਕਿ ਕੀ ਹੋਇਆ ਉਹਦੇ ਬਾਰੇ ਡਿਸਕਸ਼ਨ ਕਰਨੀ ਆ। ਹਾਂਜੀ ਹਾਂਜੀ ਬਿਲਕੁਲ ਜੀ, ਮੈਂ ਸਾਡੇ ਦਰਸ਼ਕਾਂ ਨੂੰ ਕੁਝ ਦੱਸਦੇ ਰਹਾਂ ਵੀ ਨਗਰ ਕੀਰਤਨ ਦੀ ਜਿਹੜੀ ਰੂਪਰੇਖਾ ਸਾਰੀ ਉਹੀ ਹੈ, 5 ਨਵੰਬਰ ਨੂੰ ਜਿਹੜੇ ਜਿਵੇਂ ਆਤਿਸ਼ਬਾਜ਼ੀ ਹੁੰਦੀ ਸ਼ਾਮੀ ਸ਼ੁੱਕਰਵਾਰ ਨੂੰ ਉਹ ਹੈ, ਅਤੇ 6 ਨਵੰਬਰ ਨੂੰ ਸਵੇਰੇ ਅੰਮ੍ਰਿਤ ਸੰਚਾਰ ਹੈਗਾ, ਅਤੇ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਦੀ ਸੇਵਾ, ਅਤੇ ਅਸੀਂ ਉੱਥੋਂ 3 ਦਿਨ ਪ੍ਰੋਗਰਾਮ, 4 ਦਿਨ ਬਲਕਿ ਪੂਰਾ ਹਫ਼ਤਾ ਹੀ ਉੱਥੋਂ ਲਾਈਵ ਕਰੀਦੇ ਨੇ ਪ੍ਰੋਗਰਾਮ ਉੱਧਰੋਂ, ਅਤੇ 7 ਨਵੰਬਰ ਦਾ ਫਿਰ ਮੇਨ ਨਗਰ ਕੀਰਤਨ ਹੈਗਾ। ਅਤੇ ਸਭਾ ਭਾਅ ਜੀ, ਇੱਕ ਕਲੀਅਰ ਕਰ ਦਿਓ ਕਿ ਕੋਈ ਕਿਸ ਤਰ੍ਹਾਂ ਦੀ ਮਾਸਕ ਮੁਸਕ ਦੀ ਤਾਂ ਕੋਈ ਕਿਸੇ ਗੱਲ ਨਹੀਂ ਕਹੀ ਕਾਉਂਟੀ ਨੇ ਕਿਸੇ ਨੇ? ਕਾਉਂਟੀ ਨੇ ਕੋਈ ਮਾਸਕ ਨਹੀਂ ਕਹੀ ਆਪਾਂ ਨੂੰ, ਪਰ ਆਪਣੀ ਸੇਫਟੀ ਦੇ ਲਈ ਅਸੀਂ ਸਾਰਿਆਂ ਨੂੰ ਜ਼ਰੂਰ ਕਹਿ ਰਹੇ ਹਾਂ ਅਤੇ ਰੈਕਮੈਂਡ ਕਰਦੇ ਹਾਂ ਤੁਸੀਂ ਮਾਸਕ ਜ਼ਰੂਰ ਪਾ ਕੇ ਆਓ, ਜਿਹਨੂੰ ਵੀ ਕਿਸੇ ਤਰ੍ਹਾਂ ਸਪੈਸ਼ਲੀ ਐਲਡਰਸ ਅਤੇ ਯੰਗ ਜਿਹੜੇ ਜਨਰੇਸ਼ਨ ਦੇ ਕਿਡਸ ਹੈਗੇ ਆ ਉਹਨਾਂ ਦੇ ਲਈ ਅਤੇ ਪ੍ਰਕਾਸ਼ਨ ਜ਼ਰੂਰ ਕਰੋ। ਅਸੀਂ ਆਪਣੇ ਵੱਲੋਂ ਗੁਰੂ ਘਰ ਵੱਲੋਂ ਜੋ ਵੀ ਕਰ ਸਕੇ ਕਰਾਂਗੇ, ਸੇਫਟੀ ਦੇ ਲਈ ਮਾਸਕ ਅਵੇਲੇਬਲ ਹੋ ਗਏ, ਸੈਨੇਟਾਈਜ਼ਰ ਅਵੇਲੇਬਲ ਹੋਗਾ, ਕੋਸ਼ਿਸ਼ ਇਹੀ ਆ ਸਾਡੀ ਵੀ ਵੱਧ ਤੋਂ ਵੱਧ ਗੇਟਾਂ ਦੇ ਉੱਤੇ ਗੁਰੂ ਘਰ ਦੇ ਆਲੇ ਦੁਆਲੇ ਜਿੱਥੇ ਵੀ ਆਪਾਂ ਨੂੰ ਸੰਗਤ ਦੇ ਹਿਸਾਬ ਨਾਲ ਪਏ ਉਹ ਸਪਲਾਈ ਕੀਤੀ ਜਾਊਗੀ। ਅਤੇ ਅੱਛਾ ਜੀ, ਅਤੇ ਜਿਹੜਾ ਹੁਣ ਪੋਸਟ ਕੱਲ੍ਹ ਮੈਂ ਵੀ ਦੇਖੀ ਸੀ, ਮੈਨੂੰ ਵੀ ਭੇਜੀ, ਤੁਸੀਂ ਵੀ ਭੇਜੀ ਸੀਗੀ, ਉਹ 27 ਅਕਤੂਬਰ 2020 ਦੀ ਪਿਛਲੇ ਸਾਲ ਦੀ ਜਾਣੀ ਕਿ ਪੋਸਟ, ਪਿਛਲੇ ਸਾਲ ਕੈਂਸਲ ਹੋਇਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਅਤੇ ਉਹਦੇ ਕੀ ਕਾਰਨ ਹੈਗੇ ਜੀ, ਕੀ ਕਾਰਨ ਹੋ ਸਕਦੇ ਨੇ, ਕਿਉਂ ਇਹੋ ਜਿਹੀ ਸ਼ਰਾਰਤ ਕੋਈ ਕਰਦਾ? ਦੇਖੋ ਜੀ, ਮਹਾਰਾਜ ਦਾ ਦਿਨ ਤਾਂ ਪਿਛਲੇ ਸਾਲ ਵੀ ਆਪਾਂ ਮਨਾਇਆ, ਸੰਗਤ ਆਈ ਆ, ਨਗਰ ਕੀਰਤਨ ਬਾਹਰ ਨਹੀਂ ਜਾ ਸਕਿਆ ਇਸ ਕਰਕੇ ਕੋਵਿਡ ਕਰਕੇ, ਅਤੇ ਸਿਚੁਏਸ਼ਨ ਜਿਹੜਾ ਸੀਗਾ ਗੰਭੀਰ ਜ਼ਿਆਦਾ ਸੀਗਾ ਤਾਂ ਉਹ ਆਪਾਂ ਨਹੀਂ ਕੀਤਾ, ਪਰ ਜਿਹੜਾ ਐਕੀ ਜਿਹੜੀ ਸ਼ਰਾਰਤ ਹੋ ਰਹੀ ਆ ਉਹਦੇ ਬਾਰੇ ਜੱਗੀ ਭਾਅ ਆਪਾਂ ਕੁਛ ਦੱਸ ਨਹੀਂ ਸਕਦੇ ਵੀ ਕਾਹਤੇ, ਅਤੇ ਜੇ ਕਿਸੇ ਨੂੰ ਕੋਈ ਗੱਲਬਾਤ ਕਿਸੇ ਨੇ ਪੁੱਛਣੀ ਹੈ ਜਾਂ ਕਿਸੇ ਨੇ ਗੱਲਬਾਤ ਕਰਨੀ ਹੈ, ਸਮਾਂ ਸੰਗਤ ਨੂੰ ਜੋੜਨ ਦੀ ਚਾਹੀਦੀ ਆ, ਉਹ ਚਾਹੇ ਵਿਰੋਧੀ ਧਿਰ ਆ ਚਾਹੇ ਕੋਈ ਹੋਰ ਸ਼ਰਾਰਤ ਕਰ ਰਿਹਾ, ਮੈਂ ਹੱਥ ਜੋੜ ਕੇ ਬੇਨਤੀ ਸਾਰਿਆਂ ਦੀ ਕਰਦਾ, ਇਹ ਗੁਰੂ ਘਰ ਆ, ਇਹ ਗੁਰੂ ਘਰ ਦਾ ਪ੍ਰੋਗਰਾਮ ਕੋਈ ਵੀ ਕਦੀ ਬੰਦ ਨਹੀਂ ਹੋਣਾ, ਭਾਵਾਂ ਚਾਹੇ ਕੋਈ ਵੀ ਟਰਾਈ ਕਰ ਲਵੇ। ਮੈਂ ਇਹ ਕਹੂੰਗਾ ਕਿ ਮਹਾਰਾਜ ਨੇ ਗੁਰੂ ਘਰ ਦੇ ਉੱਤੇ ਨਗਰ ਕੀਰਤਨ ਐਕੀ ਕਰਨ ਜਿਹੜੀ ਉਹਨੇ ਸਾਨੂੰ ਪਰਮਿਸ਼ਨ ਦਿੱਤੀ ਆ, ਇਸੇ ਕਰਕੇ ਕੈਲੀਫੋਰਨੀਆ ਦੇ ਵਿੱਚ ਸਾਰਿਆਂ ਨੂੰ ਜ਼ਿਆਦਾ ਕੇਸਿਸ ਘੱਟ ਰਹੇ ਆ, ਨਾਲੇ
ਇਹ ਗੁਰੂ ਮਹਾਰਾਜ ਦੀ ਕਿਰਪਾ ਆ। ਸੋ ਗੁਰੂ ਮਹਾਰਾਜ ਨੂੰ ਹਰਾਂ ਨਾਲ ਰਾਖੇ ਕਰੋ ਤਾਂ ਇਹ ਆਪਣੀ ਸਾਰੀ ਸੇਫਟੀ ਦੇ ਲਈ ਅਸੀਂ ਸਾਰੀ ਪ੍ਰਕਾਸ਼ਨ ਕਰਾਂਗੇ। ਸੋ ਸਾਡੇ ਨਾਲ ਮੁੰਡਾ ਨਾਲ ਮੁੰਡਾ ਲਾ ਕੇ ਸਾਡੀ ਸਾਰੀ ਟੀਮ ਦੇ ਨਾਲ ਨਗਰ ਕੀਰਤਨ ਦੇ ਵਿੱਚ ਆਓ, ਆ ਕੇ ਸਾਰੇ ਮਦਦ ਕਰਾਓ ਤਾਂ ਜਿਹੜਾ ਤੁਹਾਡਾ ਹੀ ਆ ਸਾਰਾ ਨਗਰ ਕੀਰਤਨ, ਆ ਕੇ ਸਾਰੇ ਸੇਵਾ ਕਰੋ ਆ ਕੇ। ਬਿਲਕੁਲ ਜੀ ਬਿਲਕੁਲ, ਅਸਲ 'ਚ ਇਹ ਕਿਸੇ ਇੱਕ ਅੱਧੇ ਬੰਦੇ ਦੀ ਸ਼ਰਾਰਤ ਹੋ ਸਕਦੀ ਹੈ, ਅਦਰਵਾਈਜ਼ ਅਜੂਬਾ ਸਿਟੀ ਦਾ ਇਤਿਹਾਸ ਇਹ ਰਿਹਾ ਕੌਣ ਵਿਰੋਧੀ ਪਾਰਟੀ 'ਚ ਆ ਅਤੇ ਕੌਣ ਹੈਗਾ ਆ ਉੱਥੇ ਕਰ ਰਿਹਾ ਸੇਵਾ, ਇਹ ਚੀਜ਼ ਕਦੇ ਵੀ ਮਾਇਨਾ ਨਹੀਂ ਰੱਖੀ। ਅਸੀਂ ਜੋ ਜਾਈਦਾ ਨਗਰ ਕੀਰਤਨ 'ਤੇ ਕੋਈ ਪਤਾ ਨਹੀਂ ਲੱਗਦਾ ਕਿਹੜਾ ਵਿਰੋਧੀ ਪਾਰਟੀ ਦਾ ਬੰਦਾ ਅਤੇ ਕਿਹੜਾ ਹੁਣ ਕਮੇਟੀ ਦੇ ਵਿੱਚ ਹੈਗਾ, ਸਾਰੇ ਇੱਕਜੁੱਟ ਹੋ ਕੇ ਕੰਮ ਕਰਦੇ ਨੇ। ਸੋ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ, ਅਸੀਂ ਲੰਬੀ ਜਾਣਕਾਰੀ ਵਾਸਤੇ ਫਿਰ ਤੁਹਾਨੂੰ ਕਿਸੇ ਦਿਨ ਕੱਸ ਦੇਵਾਂਗੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਅਤੇ ਅੱਜ ਪ੍ਰੋਗਰਾਮ ਦਾ ਸਮਾਂ ਹੀ ਅਸਲ 'ਚ ਖਤਮ ਹੋ ਗਿਆ, ਨਹੀਂ ਤਾਂ ਅਦਰਵਾਈਜ਼ ਆਪਾਂ ਲੰਬੀ ਗੱਲ ਹੋਰ ਕਰਦੇ। ਬਹੁਤ ਧੰਨਵਾਦ ਜੀ, ਤੁਹਾਡਾ ਬਹੁਤ ਸਤਿ ਸ਼੍ਰੀ ਅਕਾਲ ਜੀ। ਸਰਜੀਤ ਸਿੰਘ ਜੀ ਜੋ ਕਿ ਪ੍ਰੈਜੀਡੈਂਟ ਨੇ ਗੁਰੂ ਘਰ ਟਾਇਰਾ ਬੂਨਾ ਅਜੂਬਾ ਸਿਟੀ ਦੇ, ਨਗਰ ਕੀਰਤਨ ਦੀ ਗੱਲ ਅਸੀਂ ਕਰਦੇ। ਦੇਖੋ ਅਸੀਂ ਵੀ ਵੈਸੇ ਜਿੱਥੇ ਵੀ ਜਾਈਦਾ, ਹੁਣ ਮੈਂ ਵੀਕਐਂਡ ਮੇਰਾ ਐਲਏ ਹੁੰਦਾ, ਤਕਰੀਬਨ ਹਰ ਵੀਕਐਂਡ ਐਲਏ ਦੇ ਵਿੱਚ ਉਹ ਮਿਸ ਐਂਡ ਮਿਸ ਪੰਜਾਬਣ ਦੀਆਂ ਰਿਹਰਸਲ ਚੱਲ ਰਹੀਆਂ ਨੇ, ਉਹ ਅਸੀਂ ਰਿਕਾਰਡ ਕਰਕੇ ਤੁਹਾਨੂੰ ਮੰਡੇ ਟੂ ਥਰਸਡੇ ਜਿਹੜੀ ਹੈ ਟੀਵੀ ਦੇ ਉੱਪਰ ਦਿਖਾਉਂਦੇ ਹਾਂ, ਸਵੇਰੇ 11 ਵਜੇ ਪੈਸੀਫਿਕ ਟਾਈਮ। ਅਤੇ ਉੱਧਰ ਹੁੰਦਾ ਅਤੇ ਜਿੱਥੇ ਵੀ ਜਾਈਦਾ ਅਤੇ ਹਰ ਜਗ੍ਹਾ ਜ਼ਿਕਰ ਜ਼ਰੂਰ ਹੁੰਦਾ ਕਿ ਨਗਰ ਕੀਰਤਨ ਦਾ ਕੀ ਬਣਿਆ ਜੀ, ਨਗਰ ਕੀਰਤਨ ਦਾ ਕੀ ਬਣਿਆ। ਸੋ ਇਹ ਅਪਡੇਟ ਹੈਗੀ ਆ ਕਿ ਨਗਰ ਕੀਰਤਨ ਦੀ ਉਸੇ ਤਰ੍ਹਾਂ ਜਿਵੇਂ ਹੁੰਦਾ ਉਸੇ ਤਰ੍ਹਾਂ ਹੀ ਹੋਏਗਾ। ਸਾਰੇ ਜਣੇ ਉੱਥੇ ਹੁੰਮਾ ਹੁੰਮਾ ਕੇ ਪਹੁੰਚੋ, ਅਸੀਂ ਵੀ ਪਹੁੰਚਾਂਗੇ, ਸਾਡੀ ਟੀਮ ਵੀ ਜਿਹੜੀ ਸਾਰੀ ਹੈ ਜਿਵੇਂ ਪਹਿਲਾਂ ਅਸੀਂ ਲਾਈਵ ਕਰਦੇ ਉਸੇ ਤਰ੍ਹਾਂ ਕਰਾਂਗੇ। ਹੋਰ ਜਾਣਕਾਰੀ ਵਾਸਤੇ, ਕਿਸੇ ਵੀ ਜਾਣਕਾਰੀ ਵਾਸਤੇ, ਕੋਈ ਗੱਲਬਾਤ ਕਰਨੀ ਹੈ, ਕੋਈ ਐਡ ਦੇਣੀ ਹੈ ਤਾਂ ਈਮੇਲ ਕਰ ਲਓ jaggi@jasbroadcasting.com ਜਾਂ ਫਿਰ info@jasbroadcasting.com। ਫੇਸਬੁੱਕ ਟਵਿੱਟਰ ਤੋਂ ਇਲਾਵਾ ਮੇਰਾ ਸੈੱਲ ਨੰਬਰ ਤਕਰੀਬਨ ਸਭ ਕੋਲ ਹੈਗਾ, 209-450-3350 ਕਿਤੇ ਵੀ ਸੰਪਰਕ ਕਰ ਸਕਦੇ। ਹੁਣ ਪ੍ਰੋਗਰਾਮ ਦਾ ਸਮਾਂ ਖਤਮ ਹੈ, ਕਾਲਾਂ ਤੁਹਾਡੀਆਂ ਆ ਰਹੀਆਂ ਨੇ ਪਰ ਕਾਲ ਲੈ ਨਹੀਂ ਸਕਦਾ, ਕੱਲ੍ਹ ਨੂੰ ਅਸੀਂ ਕਾਲ ਲਵਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੇ ਸਰਬੱਤ ਦਾ ਭਲਾ।